जस्टिस वीडियो देख रहे हो, मैं केपी सिंह तुहाड़ा स्वागत करता हूं। कनेडा दे विच आम आदमी पार्टी के दो विधायक गए सीगे पर कनेडा वाले ने वापस मोड़ दिता। वापस क्यों मोड़िया? उन्होंने सफाई आई है कि जिहड़ी गलबात हुई है जां जिहड़े सवाल जवाब हुए आ उन्हां तों उह जिहड़े अधिकारी सी संतुष्ट नहीं हो सके। इसे ते हुण अज बहस करनी पै रही क्योंकि सियासत इस ते पाकी हैगी है। सियासत अपने तरीके नाल सवाल कर रही हैगी है कि आम आदमी पार्टी के विधायकों बारे कनेडा गवर्नमेंट नूं पता लग गया तो केजरीवाल साहब कदों जाखणगे, इहो जिहे सवाल पुछे जाण लग पए। इसे करके बहस करनी पै रही है कि कनेडा विच आप दे पैर क्यों नहीं लगे। अज बहस क्यों कर रहे हैं तुहानूं दस्सी, अज बहस इस करके कर रहे हैं कि आम आदमी पार्टी के विधायक अमरजीत सिंह संधोआ ते कुलतार सिंह संधवा ओटावा हवाई अड्डे तो वापस परत आया। परतन मगरों दोवां ने दावा किया कि सही जानकारी ना देन करके दिक्कत आई है। तो लुधियाणा तो आप दे साबका आगू अमनदीप सिंह बैंस ने यह दावा किया कि कैनेडियन सफारतखाने नूं कीती सी संधोआ की शिकायत, इसलिए भेजा वापस। विरोधी धिरां ने भी हमला किया कि दोवां आगूआं नूं कीता गया कनेडा तो डिपोर्ट। हुण डिपोर्ट ते वापसी के विचाले उलझन है कि इस उलझन समझने की कोशिश करा कि अमनदीप सिंह बैंस ने पहला की किया वो पहला सुन लिया। कनेडियन अथॉरिटीज़ ने साडे वालों जी चिट्ठी लिखी है उन्होंने कानून के मुताबिक आधार बना के उत्थी सरकार उन्होंने एंट्री देने तो उन्होंने एक रिक्वेस्ट की गई जिदा कि लगता है कि उन्होंने नोटिस लिया है। वो अमरजीत संधोआ तो कुछ कोर्ट के चार्ज शुक्रवार को फ्रेम होया। इस तो पहला भी 2010 के MLR और कुछ न्यूज़ कटिंग्स का हवाला असी दिता गया भी यह कदे भी अपने कंकलूजन तक नहीं पहुँचे और इदा का इस बंद का पास्ट है और इन्हों जी एंट्री जी है वो नहीं दी जाए। इस तो बाद सफाई की आँदी है कि वह भी सुन लिए। कैनेडियन अथॉरिटीज़ इस गल कन्फ्यूज हो गई कि साडा विजिट परसनल है कि पोलीटिकल आ और वह कहते पोलीटिकल भी हो सकता परसनल भी हो सकता सूँ कोई प्रॉब्लम नहीं पर तुसी प्रॉपर इन्फॉर्मेशन दो। सो उन्होंने कहा भी असं इस बार थोड़ा अलाउ नहीं कर सकते असं क्या फिर असं वापस चले जाने बस इन्नी गल है। कहते अगली बार आओगे प्रॉपर दस के तुम आयो दैट्स ऑल। मतलब उन्होंने सूँ दस दिस इज़ नॉट इलीगल जो असं किसी मिलते हैं उत्तर दिस इज़ नॉट इलीगल। कनेडा दुनिया के सब तो वधिया फ्री देशों देश है उत्थे किसी भी चीज़ की कोई प्रॉब्लम नहीं है। तो वो कहते सूँ प्रॉपर दस के आओ यू आर वेलकम। असं क्या परसनल विजिट पर गए हैं भी नाले वो कहते पोलीटिकल लोगों ने क्या मिलना है भी साढ़े दोस्त है सूँ जी समर्थक करके गए हैं वो कहते सू इनफॉर्मेशन क्यों नहीं दी पहले असं क्या कोई गल नहीं भी इनफॉर्मेशन नहीं दी दस दिता सारा कुछ आही गल हुई है। उन्होंने कहा कम बैक जाना वाएंगे कम तो 10-15 दिन महीने बाद फिर आ जाओ थोड़ा वेलकम है आवेंगे जरूर जावे। सवाल इस बहस के जो पूछा सवाल यह पूछा कि कनेडा में आम आदमी पार्टी के दो विधायकों की एंट्री ना होने सियासत क्यों पखी है। तो खास पैनल साढ़े मौजूद है उन्होंने तारुफ करा रहे हैं मनदीप सिंह ने पत्रकार ने मनदीप थोड़ा बहुत स्वागत है। जसदेव सिंह आम आदमी पार्टी तो है, HS किंगरा कांग्रेस तो ने, हरजिंदर दीपा श्रोमणी अकाली दल तो ने, राजीव गुजारा स्वराज इंडिया तो सारे मेहमानों का बहुत स्वागत करते हैं। सब तो पहला सवाल जसदेव सिंह तुम्हें भी बनता है। जसदेव सिंह 20 दिन का टूर सी उन्हों का तो 4 घंटे भी रखा कनेडा वाले ने, वजह हुई की है? देखो यार सीरियस इशू नहीं है, मैंने नहीं पता 20 दिन का टूर सी थोड़ा चंगी गल ज़्यादा नॉलेज है इस बारे। बस वो जो उ गए हैं तो उन्होंने कोई सवाल जवाब पूछे जी जी उन्होंने को इनफॉर्मेशन प्रोवाइडेड सी कि भी इन्होंने फलानी फलानी थान पर जाना है तो वो आइटनरी इन्हों की मैच नहीं की थोड़ी जी। हुण इन्होंने उत्थे दस्सिया भी असीं दो फ्रेंड्स के घर रुकना है तो एक कुलतार जी के सिस्टर के घर रुकना है तो जिहड़ा वीजा संधोआ साहब का लग्या सी पूरा फैमिली का लग्या सी। फिर उत्थे उन्होंने वो कहिंदे भी जदों पूरी फैमिली क्यों नहीं थोड़े नाल या तुसीं इन्हां दे सिस्टर के घर किवें रुक सकते हो क्योंकि जिवें साडे पंजाबियों का माहौल है कि भी दो यार दोस्त दे सिस्टर अपनी सिस्टर हुंदी है तो वो उत्थे उन्हां दा मिसमैच थोड़ा जिहा होया तो उत्थे जिहड़ी इत्थे कुलतार जी की गल या तो वो क्योंकि वापस आए होने हैं एकदम उन्हां दा लिया होना टेक जिहड़ी मेरी गल हुई है सिक्योरिटी के इशूज़ आ गए थे। वो कहिंदे कि भी जिहड़ियां थावां तुसीं कह रहे हो भी इत्थे जाके भी जाओगे तुसीं उत्थे सिक्योरिटी असी के मतलब प्रोवाइड करानी औखी हो जाती कई बार तो इनफैक्ट जो वापस भी आए वापस भी अपने टिकट तो नहीं आए अपने पैसे नाल नहीं आए कैनेडियन गवर्नमेंट ने उन्होंने स्पोंसर किया वापस आने लिए रिटर्न द टिकट उन्होंने दिती सी। बट मैं हैरानी इस गल की हो रही है कि भी लोग इत्थे किवें अपने सियासत दी मैदान नू मतलब एक वाह रहे है एक अननेसेसरली मैं बस एक गल मतलब इत्थे लोगों ने डिपोर्टेशन तक कहता भी डिपोर्ट करता गया ठीक है या इत्थे कहता गया भी ਤੁਹਾਡੇ ਮੁਤਾਬਕ ਡਿਪੋਰਟ ਨਹੀਂ ਹੋਏ ਹੋ मुताबक की हुआ एक्चुअली नहीं हुए। अच्छा मैंने एक चीज दसो तुसी वैसे गल क्लीयर की मैंने थोड़ा होर क्लीयर कर दो वो अपनी टिकट ते वापस आए
ਸਤਿਕਾਰਯੋਗ ਉੱਥੇ ਬੈਠ ਕੇ ਇਹਨਾਂ ਦੀ ਕਾਫੀ ਵਗੈਰਾ ਵੀ ਹੋਈ ਆ ਉੱਥੇ ਕੁਛ ਬ੍ਰੇਕਫਾਸਟ ਮਤਲਬ ਕੁਛ ਬ੍ਰੰਚ ਵਗੈਰਾ ਵੀ ਹੋਇਆ ਉਹਨਾਂ ਦਾ ਤੇ ਉਹਨਾਂ ਨੇ ਕਿਹਾ ਕਿ ਵੀ ਹਾਂਜੀ ਕੋਈ ਨਾ ਤੁਸੀਂ ਆਈਟਨਰੀ ਅਗਲੀ ਵਾਰੀ ਲੈ ਕੇ ਆਓਗੇ ਕਿਉਂਕਿ ਕਿਉਂਕਿ ਉੱਥੇ ਆਪਣੇ ਆਮ ਆਦਮੀ ਪਾਰਟੀ ਦੇ ਬਹੁਤ ਵਾਲੰਟੀਅਰਸ ਤੇ ਸਪੋਰਟਰਸ ਵੀ ਏਅਰਪੋਰਟ ਤੇ ਖੜੇ ਸੀ। ਮੇਰਾ ਸਵਾਲ ਇਹ ਹੈ ਕਿ ਉਹ ਆਪ ਦੀ ਟਿਕਟ ਤੇ ਆਏ ਇੱਥੇ ਵਾਪਸ ਕੈਨੇਡੀਅਨ ਸਰਕਾਰ ਨੇ ਇਨਫੈਕਟ ਕਿਹਾ ਕਿ ਹਾਂਜੀ ਕੋਈ ਨਾ ਅਸੀਂ ਤੁਹਾਡੀ ਭਰਪਾਈ ਕਰਾਂਗੇ ਜਿਹੜਾ ਤੁਹਾਡਾ ਖਰਚਾ ਹੋਇਆ ਉਹ ਅਸੀਂ ਦੇਵਾਂਗੇ। ਕੈਨੇਡੀਅਨ ਗਵਰਨਮੈਂਟ ਨੇ ਵਾਪਸ ਭੇਜਿਆ? ਹਾਂ ਵਾਪਸ ਨਹੀਂ ਭੇਜਿਆ ਤੁਸੀਂ ਪਤਾ ਨਹੀਂ ਮੈਂ ਟਿਕਟ ਦੀ ਗੱਲ ਕਰ ਰਿਹਾ ਮੇਰਾ ਸਵਾਲ ਹੀ ਬੜਾ ਸਿੱਧਾ ਜਿੱਥੇ ਕੁਛ ਵੀ ਨਹੀਂ ਹੈਗਾ ਤੁਸੀਂ ਇੱਥੇ ਗਲਾਸ ਨਹੀਂ ਵੀ ਪਿਆ ਤੁਸੀਂ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਗਲਾਸ ਮੈਂ ਤਾਂ ਸਵਾਲ ਕਰ ਰਿਹਾ ਹਾਂ ਨਹੀਂ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਦਾ ਜਿਸਟ ਕਿ ਵੀ ਉਹ ਕਹਿੰਦੇ ਵੀ ਜੇ ਤੁਹਾਨੂੰ ਕੋਈ ਤਕਲੀਫ ਹੋਈ ਹੈ ਤੇ ਤੁਸੀਂ ਇਹ ਅਸੀਂ ਭਰਪਾਈ ਕਰ ਰਹੇ ਹਾਂ ਉਹਨਾਂ ਨੇ ਮਤਲਬ ਖਰਚਾ ਦਿੱਤਾ ਕਿ ਵੀ ਹਾਂਜੀ ਕੋਈ ਨਾ ਤੁਸੀਂ। ਅੱਛਾ ਇੱਕ ਚੀਜ਼ ਮੈਂ ਹੋਰ ਸਮਝ ਨਹੀਂ ਆ ਤੁਸੀਂ ਇਹ ਗੱਲ ਕੀ ਹੈ ਕਿ ਸਿਕਿਉਰਟੀ ਦਾ ਇਸ਼ੂ ਸੀਗਾ? ਹਾਂ ਸਿਕਿਉਰਟੀ ਦਾ ਸੀਗਾ। ਇੱਕ ਪਾਸੇ ਇਹਨਾਂ ਦੀ ਮੈਂ ਸੁਣ ਰਿਹਾ ਸੀ ਹੁਣੇ ਬਿਆਨ ਸੁਣ ਰਿਹਾ ਸੀਗਾ ਉਹ ਇਹ ਗੱਲ ਕਹਿ ਰਿਹਾ ਕਿ ਉਹਨਾਂ ਨੂੰ ਅਸੀਂ ਇਹ ਨਹੀਂ ਸਮਝਾ ਸਕੇ ਸਾਡਾ ਪਰਸਨਲ ਟੂਰ ਹੈ ਕਿ ਪੋਲੀਟੀਕਲ ਟੂਰ ਹੈ ਫਿਰ ਸਿਕਿਉਰਟੀ ਦਾ ਇਸ਼ੂ ਕਿਵੇਂ ਆ ਗਿਆ? ਹਾਂ ਬਿਲਕੁਲ ਉਹਨਾਂ ਨੇ ਜਦੋਂ ਪੁੱਛਿਆ ਵੀ ਤੁਹਾਡੀ ਵਿਜ਼ਿਟ ਕੀ ਹੈ ਕਹਿੰਦੇ ਜੀ ਪ੍ਰਾਈਵੇਟ ਵਿਜ਼ਿਟ ਹੈ ਕਹਿੰਦੇ ਤੁਸੀਂ MLAs ਹੋ ਤੇ ਉੱਥੇ ਕੁਲਤਾਰ ਜੀ ਨੇ ਕਿਹਾ ਕਿ ਵੀ ਹਾਂਜੀ ਅਸੀਂ ਬੀਂਗ MLA ਹੋ ਸਕਦਾ ਸਾਡੀ ਕੋਈ ਪੋਲੀਟੀਕਲ ਮੀਟਿੰਗਸ ਵੀ ਹੋਣ ਤੇ ਉਹ ਉਹਨਾਂ ਜਿਹੜੀਆਂ ਥਾਵਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਾਣਾ ਹੈ ਕੁਛ ਉੱਥੇ ਥਾਵਾਂ ਮੈਚ ਨਹੀਂ ਹੋਈਆਂ ਮੈਚ ਨਹੀਂ ਹੋਈ ਆ ਤਾਂ ਮਤਲਬ ਇਹ ਹੈ ਕਿ ਵੀ ਜੇ ਉਹ ਕਿਸੇ ਥਾਂ 'ਤੇ ਪੋਲੀਟੀਕਲ ਮੀਟਿੰਗ ਕਰਦੇ ਹੈ ਇਸ ਤੋਂ ਪਹਿਲਾਂ ਕਿਉਂਕਿ ਅਕਾਲੀ ਦਲ ਅਤੇ ਕਾਂਗਰਸ ਜਦੋਂ ਜਾਂਦੇ ਸੀਗੇ ਉੱਥੇ ਲੋਕਾਂ 'ਚ ਲੜਾਈਆਂ ਹੋ ਜਾਂਦੀ ਸੀਗੀਆਂ ਇਹਨਾਂ ਨੂੰ ਵੈਲਕਮ ਨਹੀਂ ਕੀਤਾ ਜਾਂਦਾ ਸੀਗਾ ਇਹਨਾਂ ਨੂੰ ਉੱਥੇ ਭਜਾ ਦਿੱਤਾ ਜਾਂਦਾ ਸੀਗਾ ਠੀਕ ਹੈ ਪਰ ਉਹ ਐਮਬੈਸੀ ਵੱਲੋਂ ਨਹੀਂ ਹੁੰਦਾ ਸੀ ਉਹ ਲੋਕੀ ਉੱਥੇ ਭਜਾਉਂਦੇ ਸੀਗੇ ਉਹ ਕੋਈ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਹੋ ਜਾਵੇ ਸਿਕਿਉਰਿਟੀ ਕਰਕੇ ਇਹ ਜੋ ਮੈਨੂੰ ਲੱਗਦਾ ਉਸ ਕਾਰਨ ਹੋਇਆ ਅਕਾਲੀ ਦਲ ਅਤੇ ਕਾਂਗਰਸ ਦਾ ਇੰਪੈਕਟ ਹੈ ਜਿਹੜਾ ਆਮ ਆਦਮੀ ਪਾਰਟੀ 'ਤੇ ਨਹੀਂ ਇੰਪੈਕਟ ਹਾਂ ਉੱਥੇ ਦਾ ਮਾਹੌਲ ਖਰਾਬ ਕੀਤਾ ਨਾ ਇਹਨਾਂ ਨੇ ਜਾ ਕੇ ਇਹਨਾਂ ਨੇ ਮਾਹੌਲ ਖਰਾਬ ਕਰਤਾ ਅਤੇ ਆਮ ਆਦਮੀ ਪਾਰਟੀ ਨੂੰ ਸਫ਼ਰ ਕਰਨਾ ਪਿਆ ਆਮ ਆਦਮੀ ਪਾਰਟੀ ਨੂੰ ਜਨਤਾ ਨੇ ਨਹੀਂ ਭੇਜਿਆ ਵਾਪਸ ਪਲੀਜ਼ ਅੰਡਰਸਟੈਂਡ ਮੈਂ ਉਹੀ ਕਹਿ ਰਿਹਾ ਨਾ ਅਕਾਲੀ ਦਲ ਅਤੇ ਕਾਂਗਰਸ ਨੇ ਉੱਥੇ ਮਾਹੌਲ ਖਰਾਬ ਕੀਤਾ ਹਾਂ ਇੱਕ ਹੋਰ ਗੱਲ ਦੱਸ ਦਿੰਦਾ ਸਫ਼ਰ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਉਹਨਾਂ ਦਾ ਇਮੀਗ੍ਰੇਸ਼ਨ ਚੈੱਕਅਪ ਐਂਡ ਕਲੀਅਰੈਂਸ ਵੀ ਜਿਹੜਾ ਉਹ ਕਲੀਅਰ ਹੋ ਗਿਆ ਸੀਗਾ ਉਹ ਉਸ ਤੋਂ ਬਾਅਦ ਸਿਕਿਉਰਿਟੀ ਵਾਲਿਆਂ ਦੇ ਹੋਇਆ ਸਿਕਿਉਰਿਟੀ ਦੀ ਜਿਹੜੀ ਏਜੰਸੀ ਸੀਗੀ ਉਹਨਾਂ ਨੇ ਕਿਹਾ ਵੀ ਅਸੀਂ ਸਿਕਿਉਰਿਟੀ ਨਹੀਂ ਮੁਹੱਈਆ ਕਰਾ ਸਕਦੇ ਇਸ ਤਰ੍ਹਾਂ ਹਰਦੀਪ ਸਿੰਘ ਗਿੰਗਰਾ ਤੁਸੀਂ ਉੱਥੇ ਜਾਂਦੇ ਸੀਗੇ ਤੁਹਾਡੇ ਕਰਕੇ ਜਿਹੜਾ ਉੱਥੇ ਦਾ ਮਾਹੌਲ ਖਰਾਬ ਹੋਇਆ ਉਹ ਜਿਹੜਾ ਪੋਲੀਟੀਕਲ ਇੰਪੈਕਟ ਹੈ ਜਿਹੜਾ ਉਹ ਆਮ ਆਦਮੀ ਪਾਰਟੀ 'ਤੇ ਪਿਆ ਦੋ ਗੱਲਾਂ ਹੁਣ ਤੁਸੀਂ ਸਾਰਿਆਂ 'ਤੇ ਸਿਆਸਤ ਕਰ ਰਹੇ ਦੋ ਗੱਲਾਂ ਮੈਨੂੰ ਕਰਨ ਦਿਓ ਮੈਂ ਦੁਨੀਆ ਦੇ 35-40 ਮੁਲਕਾਂ 'ਚ ਗਿਆ ਗਾ ਅਫੀਸ਼ੀਅਲ ਡੈਲੀਗੇਸ਼ਨ 'ਚ ਵੀ ਗਿਆ ਅਫੀਸ਼ੀਅਲ ਡੈਲੀਗੇਸ਼ਨ ਦਾ ਹੈੱਡ ਵੀ ਬਣ ਕੇ ਗਿਆ ਬਹੁਤ ਵਾਰੀ ਮੈਂ ਤੁਹਾਨੂੰ ਦੱਸਦਾ ਪੋਰਟ ਕਿਹਨੂੰ ਏਅਰਪੋਰਟ ਹੈ ਚਾਹੇ ਸਮੁੰਦਰੀ ਪੋਰਟ ਹੈ ਚਾਹੇ ਡਰਾਈ ਪੋਰਟ ਹੈ ਜਿਸ ਤਰ੍ਹਾਂ ਰੇਲ ਦਾ ਅਤੇ ਬੱਸ ਦਾ ਪੋਰਟ ਹੈ ਆਪਣਾ ਵਾਹਗਾ ਬਾਰਡਰ ਪੋਰਟ ਦੇ ਉੱਤੇ ਜਿਹੜੀ ਐਂਟਰੀ ਹੈ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਯੂ ਆਰ ਲੀਗਲੀ ਅਲਾਊਡ ਟੂ ਐਂਟਰ ਦੈਟ ਕੰਟਰੀ ਇਹਨਾਂ ਦੀ ਕੋਈ ਇਮੀਗ੍ਰੇਸ਼ਨ ਦੇ ਚੈਕਿੰਗ ਨਹੀਂ ਹੋਈ ਡਿਪੋਰਟੇਸ਼ਨ ਦਾ ਸਭ ਤੋਂ ਵੱਡਾ ਅਸੂਲ ਹੈ ਕਿ ਤੁਹਾਨੂੰ ਟਿਕਟ ਉੱਥੋਂ ਦੀ ਸਰਕਾਰ ਦਿੰਦੀ ਹੈ ਇਹਨੂੰ ਕਹਿੰਦੇ ਆ ਡਿਪੋਰਟੇਸ਼ਨ ਇਸੇ ਤਰ੍ਹਾਂ ਜਦੋਂ ਕਿਸੇ ਨੂੰ ਵਾਪਸ ਭੇਜਿਆ ਜਾਂਦਾ ਇਮੀਗ੍ਰੇਸ਼ਨ ਦੇ ਹੋਲਡ ਅਪ ਤੋਂ ਪਹਿਲਾਂ ਉੱਥੇ ਉਹਨਾਂ ਨੂੰ ਤੁਹਾਨੂੰ ਰੋਟੀ ਵੀ ਖਵਾਈ ਜਾਂਦੀ ਰੋਟੀ ਵੇਲੇ ਕਾਫੀ ਵੀ ਪਿਆਈ ਜਾਂਦੀ ਹੈ ਚਾਹ ਵੀ ਪਿਆਈ ਜਾਂਦੀ ਹੈ ਉਦੋਂ ਜਦੋਂ ਭੇਜਿਆ ਜਾਂਦਾ ਉਹਨੂੰ ਕਹਿੰਦੇ ਡਿਪੋਰਟੇਸ਼ਨ ਤੁਸੀਂ ਕਨਫਰਮ ਹੋ ਵੀ ਹਾਂਜੀ ਹਾਂਜੀ 100% ਇਹਨਾਂ ਦੀ ਟਿਕਟ ਹੈ ਕੈਨੇਡੀਅਨ ਗਵਰਨਮੈਂਟ ਹਾਂਜੀ ਕੈਨੇਡੀਅਨ ਗਵਰਨਮੈਂਟ ਦਿੱਤੀ ਹੈ ਦੈਟ ਮੀਨਸ ਕਿ ਡਿਪੋਰਟਡ ਅੱਛਾ ਦੂਜੀ ਗੱਲ ਹੁੰਦੀ ਹੈ ਐਕਸਟਰਾ ਡਾਈਟ ਇੱਕ ਹੁੰਦਾ ਐਕਸਟਰਾ ਡਾਈਟ ਜਦੋਂ ਤੁਸੀਂ ਇੱਕ ਵਾਰੀ ਇਮੀਗ੍ਰੇਸ਼ਨ ਕਲੀਅਰ ਕਰਕੇ ਉੱਥੇ ਵੜ ਗਏ ਉਦੋਂ ਬਾਅਦ ਤੁਸੀਂ ਜੇ ਪੋਲੀਟੀਕਲ ਅਸਾਈਲਮ ਵੀ ਲੈ ਲੈਂਦੇ ਹੋ ਜੇ ਤੁਸੀਂ ਉੱਥੇ ਕੋਈ ਕ੍ਰਿਮੀਨਲ ਵੀ ਹੋ ਜੇ ਤੁਸੀਂ ਉੱਥੇ ਇੱਥੋਂ ਜਾਂਦੇ ਹੋ ਕੋਈ ਜਿਵੇਂ ਸਾਡੇ ਕੋਈ ਉਦਯੋਗਪਤੀ ਉੱਥੇ ਛੁਪੇ ਹੋਏ ਜਾ ਕੇ ਇੰਗਲੈਂਡ ਦੇ ਵਿੱਚ ਜਾਂ ਸਾਡੇ ਕੋਈ ਬਿਜ਼ਨਸਮੈਨ ਉੱਥੇ ਹੈ ਉਹਨਾਂ ਨੂੰ ਜਦੋਂ ਬੁਲਾਉਂਦੀ ਹੈ ਸਰਕਾਰ ਉਹਨੂੰ ਅਸੀਂ ਐਕਸਟਰਾ ਡਾਈਟ ਕਹਿੰਦੇ ਹਾਂ ਉਹਦੇ ਵਾਸਤੇ ਭਾਰਤ ਸਰਕਾਰ ਦੇਊਗੀ ਪੈਸਾ ਟਿਕਟ ਜਿਹੜੀ ਹੈ ਉਹਨਾਂ ਵਾਸਤੇ ਤੀਜੀ ਗੱਲ ਜਿਹੜੀ ਫੈਮਿਲੀ ਦੇ ਵੀਜ਼ੇ ਦੀ ਕੀਤੀ ਹੈ ਕਦੇ ਵੀ ਕਿਸੇ ਦਾ ਵੀਜ਼ਾ ਫੈਮਿਲੀ ਦਾ ਨਹੀਂ ਲੱਗਦਾ ਮੈਂ ਪਾਸਪੋਰਟ ਨਹੀਂ ਲਿਆ ਆਪਦਾ ਵੀਜ਼ਾ ਹਰੇਕ ਫੈਮਿਲੀ ਦੇ ਮੈਂਬਰ ਨੂੰ ਇੰਡੀਵਿਜੁਅਲੀ ਦਿੱਤਾ ਜਾਂਦਾ ਕਿਸੇ ਦਾ ਕੋਈ ਫੈਮਿਲੀ ਵੀਜ਼ਾ ਨਹੀਂ ਲੱਗਦਾ ਅਨਲੈਸ ਐਂਡ ਅੰਟਿਲ ਯੂ ਆਰ ਐਨ ਇਮੀਗ੍ਰੈਂਟ ਜੇ ਤੁਸੀਂ ਪੂਰੀ ਪਰਿਵਾਰ ਆਪਦਾ ਪ੍ਰਵਾਸ ਕਰਕੇ ਚਲੇ ਗਏ ਹੋ ਫਿਰ ਤੁਹਾਡਾ ਇਮੀਗ੍ਰੇਸ਼ਨ ਦਾ ਵੀਜ਼ਾ ਤੀਜੀ ਗੱਲ ਹਾਂਜੀ ਬਿਲਕੁਲ ਝੂਠ ਬੋਲਦੇ ਤੀਜੀ ਗੱਲ ਹਾਂਜੀ ਹਾਂਜੀ ਬਿਲਕੁਲ ਝੂਠ ਬੋਲਦੇ ਤੀਜੀ ਗੱਲ ਸੁਣ ਲਓ ਇੱਕ ਹੋਰ ਜਦੋਂ ਕਿਤੇ ਵੀ ਖਤਰਾ ਹੁੰਦਾ ਸਿਕਿਉਰਿਟੀ ਦਾ ਜਿਵੇਂ ਪਾਕਿਸਤਾਨ ਤੋਂ ਜਿਹੜੇ ਬੰਦੇ ਸਾਡੇ ਮੁਲਕ 'ਚ ਆਉਂਦੇ ਆ ਉਹਨਾਂ ਦੇ ਵੀਜ਼ੇ 'ਤੇ ਲਿਖਿਆ ਹੁੰਦਾ ਵੀ ਤੁਸੀਂ ਦਿੱਲੀ ਜਾ ਸਕਦੇ ਹੋ ਲਖਨਊ ਨਹੀਂ ਜਾ ਸਕਦੇ ਉਦੋਂ ਰਿਸਟ੍ਰਿਕਟਡ ਐਂਟਰੀ ਜਿਹੜੀ ਉਹਨਾਂ ਨੂੰ ਮਿਲ ਜਾਂਦੀ ਹੈ ਜਦੋਂ ਏਅਰਪੋਰਟ ਤੋਂ ਅੰਦਰ ਜਾਣਾ ਸੀ ਉਹਨੇ ਲਾ ਦੇਣਾ ਸੀ ਕਿ ਯੂ ਆਰ ਅਲਾਊਡ ਟੂ ਗੋ ਐਵਰੀਵੇਅਰ ਐਕਸੈਪਟ ਫੋਰ ਦੀਜ਼ ਪਲੇਸਿਸ ਉਹ ਰਿਸਟ੍ਰਿਕਟਡ ਐਂਟਰੀ ਹੋ ਜਾਂਦੀ ਹੈ ਤਾਂ ਮੈਂ ਆਪਣਾ ਪਾਸਪੋਰਟ ਨਹੀਂ ਲਿਆ ਤੁਹਾਨੂੰ ਮੈਂ ਸਾਰਾ ਕੁਝ ਦਿਖਾ ਦਿੰਦਾ ਇਹ ਮੇਰੇ 50 ਮੈਂ ਰੈੱਡ ਪਾਸਪੋਰਟ 'ਤੇ ਵੀ ਟਰੈਵਲ ਕੀਤਾ ਡਿਪਲੋਮੈਟਿਕ ਪਾਸਪੋਰਟ 'ਤੇ ਵੀ
ਯੈਸ ਡਿਪੋਰਟੇਸ਼ਨ ਦੈਟ ਇਜ਼ ਦੀ ਇੰਪੋਰਟੈਂਟ ਯੈਸ ਡਿਪੋਰਟੇਸ਼ਨ ਬਿਲਕੁਲ ਲੱਗਦੀ ਹਾਂ ਜੀ ਲੱਗਦੀ ਇਹਨਾਂ ਦੇ ਲੱਗੀ ਹੋਊਗੀ ਕੁਲਤਾਰ ਬਿਲਕੁਲ 100% ਲੱਗੀ ਹੋਊਗੀ ਚਲੋ ਛੋੜਾ ਬ੍ਰੇਕ ਲੈਣ ਛੋੜਾ ਬ੍ਰੇਕ ਲੈਣ ਪਾਸਪੋਰਟ ਸਮਾਂਗੇ ਸਿਆਸਤ ਆਪਦੇ ਤਰੀਕੇ ਨਾਲ ਮੋਰ ਲਾਉਂਦੀ ਹੈ ਐਵੇਂ ਕਿੰਦਾ ਕੈਨੇਡਾ ਮੋਰ ਦਾ ਮਤਲਬ ਹੈ ਕੀ ਆ ਕੈਨੇਡਾ ਵਿੱਚ ਆਮ ਆਦਮੀ ਪਾਰਟੀ ਦੇ ਪੈਰ ਕਿਉਂ ਲੱਗੇ ਸਵਾਲ ਇਹੀ ਆ ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛਾਂਗੇ ਜ਼ਰੂਰ ਕੈਨੇਡਾ ਵਿੱਚ ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਦੀ ਐਂਟਰੀ ਨਾ ਹੋਣ ਤੇ ਸਿਆਸਤ ਕਿਉਂ ਪੱਖੀ ਆ ਰਜਿੰਦਰ ਦੀਪਾ ਤੁਹਾਡਾ ਟੇਕ ਕੀ ਆ ਅਕਾਲੀ ਦਲ ਦਾ ਦੇਖੋ ਜਿਸ ਤਰ੍ਹਾਂ ਦੀ ਸੋਚ ਨਾਲੇ ਆਪ ਪਾਰਟੀ ਆਈ ਸੀ ਬੜੀ ਸੱਚੀ ਸੁੱਚੀ ਹੈ ਸਿਸਟਮ ਬਦਲਣਗੇ ਰਾਜਨੀਤੀ ਬਦਲਣਗੇ ਜਿਵੇਂ ਜਿਵੇਂ ਪਰਤਾਂ ਖੁੱਲੀਆਂ ਜਿਵੇਂ ਜਿਵੇਂ ਇਹਨਾਂ ਨੂੰ ਰਾਜਨੀਤੀ ਆਈ ਦਾ ਟਾਈਮ ਹੋਇਆ ਦੋ ਤਿੰਨ ਸਾਲਾਂ ਦੀ ਰਾਜਨੀਤੀ ਇਸ ਪਾਰਟੀ ਦੀ ਉਹ ਜਿਸ ਤਰ੍ਹਾਂ ਇਹਨਾਂ ਦਾ ਇੱਕ ਇੱਕ MLA ਇੱਕ ਇੱਕ ਜਿਹੜਾ ਇਹਨਾਂ ਦਾ ਆਗੂ ਹੈ ਭਾਵੇਂ ਉਹ ਦਿੱਲੀ ਦੇ ਹੋਣ ਭਾਵੇਂ ਪੰਜਾਬ ਦੇ ਹੋਣ ਸਾਰਿਆਂ ਦੇ ਨੰਗੇ ਚਿਹਰੇ ਸਾਹਮਣੇ ਆ ਰਹੇ ਹੈ ਜੋ ਇਹਨਾਂ ਦੀ ਬੈਕਗਰਾਊਂਡ ਹੈ ਉਹ ਆ ਰਹੀ ਹੈ ਬਿਲਕੁਲ ਇਹਦੇ 'ਚ ਬਿਲਕੁਲ ਡਿਪੋਰਟ ਕੀਤਾ ਉਹਨਾਂ ਨੇ ਜਿਸ ਤਰ੍ਹਾਂ ਦੀ ਹੁਣ ਵੀ ਡਿਸਕਸ਼ਨ ਹੋਈ ਹੈ ਜੇ ਉਹਨਾਂ ਦੀ ਵਾਕਈ ਸਟੈਂਪ ਲੱਗੀ ਹੈ ਡਿਪੋਰਟ ਦੀ ਤਾਂ ਇਸ ਨੂੰ ਝੁਠਲਾ ਹੀ ਨਹੀਂ ਸਕਦੇ ਉਹਨਾਂ ਨੂੰ ਦਿਖਾਉਣਾ ਚਾਹੀਦਾ ਔਰ ਵਾਕਈ ਇਹ ਗੱਲ ਸਹੀ ਹੈ ਕਿ ਜਿੱਥੇ ਡਿਪੋਰਟ ਕਰਦੇ ਉੱਥੇ ਉਹ ਕੈਨੇਡੀਅਨ ਗਵਰਨਮੈਂਟ ਆਪ ਟਿਕਟ ਲੈ ਕੇ ਦਿੰਦੀ ਹੈ ਉਹਨਾਂ ਦੀ ਟਿਕਟ ਤੇ ਵਾਪਸ ਆਏ ਤੁਹਾਨੂੰ ਇਹ ਕਨਫਰਮ ਹੈ ਵੀ ਡਿਪੋਰਟ ਦੀ ਮੋਹਰ ਲੱਗੀ ਮੈਂ ਜੋ ਜਿਸ ਤਰ੍ਹਾਂ ਦੇ ਹਾਲਾਤ ਮੈਨੂੰ ਡਿਸਕਸ਼ਨ ਹੋਈ ਹੈ ਕਿ ਸਿਆਸੀ ਇਲਜ਼ਾਮ ਤਰਾਸ਼ੀ ਹੈ ਨਹੀਂ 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 ਜੇ ਕੈਨੇਡਾ ਨੇ ਟਿਕਟ ਦਿੱਤੀ ਤਾਂ ਮੋਹਰ ਲੱਗੀ ਹੋਊਗੀ ਅੱਜ ਲੋਕ ਬਿਲਕੁਲ ਆਪਾਂ ਇੱਥੇ ਮੈਂ ਇਲਜ਼ਾਮ ਲਾਵਾਂ ਨਾ ਲਾਵਾਂ ਉਹਦੇ 'ਚ ਨਹੀਂ ਫਰਕ ਪੈਂਦਾ ਲੋਕਾਂ ਦੀ ਇਲਜ਼ਾਮ ਇਹਨਾਂ ਤੇ ਲੱਗ ਚੁੱਕੇ ਹੈ ਇਹ ਤਾਂ ਇਲਜ਼ਾਮ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਇਮੇਜ ਖਰਾਬ ਕਰਤੀ ਉੱਥੇ ਦੇਖੋ ਅਸੀਂ ਤਾਂ ਦੇਖੋ ਪੁਰਾਣੀਆਂ ਪਾਰਟੀਆਂ ਇਮੇਜ ਖਰਾਬ ਵੀ ਹੁੰਦੀ ਹੈ ਨਵੀਂ ਵੀ ਬਣਦੀ ਪਰ ਇਹਨਾਂ ਨਵਿਆਂ ਦੀ ਜਿਹੜੀ ਇਮੇਜ ਬਣੀ ਸੀ ਖਾਸ ਕਰਕੇ NRI 'ਚ ਖਾਸ ਕਰਕੇ ਜਿਹੜੇ ਸਾਡੇ ਕੈਨੇਡਾ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਲੋਕ ਰਹਿੰਦੇ ਸੀ ਬੜਾ ਇਮੇਜ ਬਣੀ ਸੀ ਕਿ ਅਸੀਂ ਕੈਨੇਡਾ 'ਚ ਜਿਸ ਤਰ੍ਹਾਂ ਦਾ ਸਾਫ਼ ਸੁਥਰਾ ਵਾਤਾਵਰਨ ਹੈ ਚੰਗੀ ਰਾਜਨੀਤੀ ਹੈ ਪੰਜਾਬ 'ਚ ਵੀ ਉਵੇਂ ਹੋਣੀ ਚਾਹੀਦੀ ਹੈ ਇਹ ਨਵੀਂ ਪਾਰਟੀ ਆਈ ਹੈ ਨਵੀਂ ਸੋਚ ਕਰਕੇ ਲੈ ਕੇ ਆਉਣਗੇ ਅੱਜ ਉਹ ਹੀ ਕੈਨੇਡਾ ਵਾਲੇ ਕਹਿੰਦੇ ਹੋਣਗੇ ਯਾਰ ਕਿਸ ਤਰ੍ਹਾਂ ਦੇ ਪਾਗਲ ਲੋਕਾਂ ਦਾ ਜਾਂ ਐਸੋ ਲੋਕਾਂ ਦਾ ਅਸੀਂ ਮਦਦ ਕਰਤੀ ਇਹਨੂੰ ਇੰਨਾ ਪੈਸਾ ਦਿੱਤਾ ਇਹਨਾਂ ਦੀ ਇੰਨੀ ਮਦਦ ਕੀਤੀ ਇਹ ਤਾਂ ਬਿਲਕੁਲ ਹੀ ਗਏ ਗੁਜਰੇ ਨਿਕਲੇ ਫਿਰ ਵੀ ਉਹਨਾਂ ਰਵਾਇਤੀ ਪਾਰਟੀਆਂ ਦਾ ਲੱਗਣਗੇ ਕਿ ਆਖਿਰ 'ਚ ਇਹਨਾਂ ਨੇ ਉੱਥੇ ਆਰਆਰ ਜੀ ਮੇਰਾ ਮਦਦ ਨਹੀਂ ਤੁਹਾਡੇ ਕੋਲ ਵੀ ਆ ਰਿਹਾ ਮੈਂ ਜਸਦੇਵ ਸਿੰਘ ਦੇਖ ਮੈਨੂੰ ਫਾਈਨਲ ਦੱਸ ਦਿਓ ਵੀ ਡਿਪੋਰਟ ਦੀ ਮੋਹਰ ਲੱਗੀ ਉੱਥੇ ਨਹੀਂ ਲੱਗੀ ਹੈ ਬਾਅਦ 'ਚ ਐਵੇਂ ਨਾ ਕੱਲ੍ਹ ਨੂੰ ਕੱਢ ਕੇ ਪੈ ਜਾਣ ਪਾਸਪੋਰਟ ਫਿਰ ਤੁਸੀਂ ਕਹੋਗੇ ਮੈਂ ਤਾਂ ਠੀਕ ਦੇਖੋ ਮੇਰੀ ਗੱਲ ਹੋਈ ਹੈ ਬਕਾਇਦਾ ਗੁਲਤਾਰ ਜੀ ਨਾਲ ਮੈਂ ਤਾਂ ਇਹ ਸੋਚ ਰਹੀ ਕਿ ਇਹਨਾਂ ਲੋਕਾਂ ਕੋਲ ਕੁਛ ਹੈ ਹੀ ਨਹੀਂ ਗਾ ਬੋਲਣ ਨੂੰ ਮਤਲਬ ਇਹ ਬਸ ਇੱਥੇ ਇੱਕ ਟੌਪਿਕ ਜਿਹਾ ਚੱਕ ਕੇ ਇੱਕ ਦੇਖੋ ਅਸੀਂ ਵੈਨ ਵੀ ਡੂ ਡਿਬੇਟ ਮੈਂ ਪਿਛਲੀ ਵਾਰੀ ਵੀ ਕਿਹਾ ਤੁਹਾਡੇ ਚੈਨਲ 'ਤੇ ਅਸੀਂ ਇੱਕ ਕਲੈਰੀਫਿਕੇਸ਼ਨ ਵਾਸਤੇ ਆਉਂਦੇ ਹਾਂ ਇੱਥੇ ਇਹ ਨਹੀਂ ਹੈਗਾ ਕਿ ਆਪਣਾ ਸਿਆਸੀ ਕਦ ਕੋਈ ਉੱਚਾ ਕਰਨ ਲਈ ਆ ਰਿਹਾ ਡਿਪੋਰਟ ਦੀ ਮੋਹਰ ਨਹੀਂ ਲੱਗੀ ਨਹੀਂ ਮੇਰੇ ਕੋਲ ਗਵਰਨਮੈਂਟ ਨੇ ਪੈਸੇ ਖਰਚੇ ਮੈਂ ਤੁਹਾਨੂੰ ਫੋਨ 'ਤੇ ਦਿਖਾ ਸਕਦਾ ਕੈਨੇਡੀਅਨ ਗਵਰਨਮੈਂਟ ਨੇ ਪੈਸੇ ਖਰਚੇ ਸਾਰੇ ਪੇਜ ਦਿਖਾਓ ਦੇਖੋ ਆ ਲਓ ਯਾਰ ਕੀ ਆ ਲਓ ਬੋਲੋ ਸਾਰੇ ਆਮ ਲੋ ਪਾਸਪੋਰਟ ਦੇ ਸਾਰੇ ਪੇਜ ਦਿਖਾਓ ਪਾਸਪੋਰਟ ਦੇ ਪੇਜ ਕੈਨੇਡੀਅਨ ਗਵਰਨਮੈਂਟ ਨੇ ਪੈਸੇ ਲਾਏ ਕਿ ਲਾਏ ਮੈਂ ਨੈਟ ਤੇ ਵਾਪਸ ਦੇਖੋ ਮੈਂ ਉਹੀ ਦੱਸ ਰਿਹਾ ਮੇਰੇ ਕੁਲਤਾਰ ਜੀ ਨੂੰ ਜੋ ਗੱਲ ਹੋਈ ਹੈ ਕੁਲਤਾਰ ਜੀ ਨੇ ਬਕਾਇਦਾ ਕਿਹਾ ਕੋਈ ਡਿਪੋਰਟੇਸ਼ਨ ਨਹੀਂ ਹੋਈ ਸਗੋਂ ਦੁਬਾਰਾ ਪ੍ਰੋਗਰਾਮ ਬਣਾਉਣਗੇ ਤੁਹਾਡੇ ਸਾਹਮਣੇ ਲੋਕਾਂ ਦੇ ਮੈਂ ਉਹ ਵਰਡ ਜੇ ਯੂਜ਼ ਕਰਾਂ ਕਿ ਇਹ ਤਮਾਚੇ ਵਾਲੀ ਗੱਲ ਹੋ ਜਾਏਗੀ ਪੋਲੀਟੀਕਲ ਪਾਰਟੀਜ਼ ਦੇ ਦੁਬਾਰਾ ਇਸ ਤੋਂ ਬਾਅਦ ਕੈਨੇਡਾ ਇੱਕ ਮਹੀਨੇ ਚਲੇਗਾ ਹਾਂਜੀ ਬਿਲਕੁਲ ਤਮਾਚਾ ਹੋਏਗਾ ਜੀ ਮੰਨ ਲੈਣੇ ਅਸੀਂ ਇੱਕ ਮੈਂ ਤੁਹਾਨੂੰ ਤਾਕੀਦ ਕਰੂੰਗਾ ਬ੍ਰੇਕ ਚੈੱਕ ਕਰੀ ਫਿਰ ਦੁਬਾਰਾ ਪੁੱਛ ਲਿਓ ਅਰਜੀ ਗੁਦਾਰਾ ਤੁਹਾਡਾ ਕੀ ਟੇਕ ਹੈ ਦੇਖੋ ਜੀ ਡਿਪੋਰਟ ਹੋਇਆ ਨਹੀਂ ਹੋਇਆ ਉੱਥੇ ਕੀ ਹੋਇਆ ਅਖਬਾਰਾਂ 'ਚ ਛਪਿਆ ਜੋ ਬਿਆਨ ਆਏ ਉਹ ਇਹ ਸੁਣ 'ਚ ਆਏ ਨੇ ਮੈਂ ਕੋਈ ਜਜਮੈਂਟ ਦੇ ਇਸ ਚੀਜ਼ 'ਤੇ ਮੈਨੂੰ ਲੱਗਦਾ ਕੋਈ ਬਿਹਤਰ ਗੱਲ ਨਹੀਂ ਪਰ ਜਿਹੜੇ ਬਿਆਨ ਆ ਰਹੇ ਨੇ ਜਿੱਥੇ ਜਿਹੜਾ ਜਸਤੇਜ ਜੀ ਨੇ ਇੱਥੇ ਕਿਹਾ ਮੈਨੂੰ ਉੱਥੇ ਗੰਭੀਰ ਸਵਾਲ ਲੱਗਦੇ ਨੇ ਇੱਕ ਜਿਹੜੀ ਸੂਚਨਾ ਦਿੱਤੀ ਸੀ ਵੀਜ਼ਾ ਲੈਣ ਲੱਗਿਆ ਅਤੇ ਉੱਥੇ ਜਾ ਕੇ ਜਿਹੜੀ ਸੂਚਨਾ ਦਿੱਤੀ ਇਹਦੇ 'ਚ ਅੰਤਰ ਸੀ ਇਹ ਤਾਂ ਬਹੁਤ ਸਾਫ਼ ਗੱਲ ਇਹਨਾਂ ਨੇ ਵੀ ਕਹੀ ਜੇ ਅੰਤਰ ਹੈ ਤਾਂ ਬੜੀ ਗੰਭੀਰ ਗੱਲ ਹੈ ਕਿ ਤੁਸੀਂ ਵਿਦੇਸ਼ 'ਚ ਜਾਂਦੇ ਹੋ ਤੁਹਾਨੂੰ ਪਤਾ ਤੁਸੀਂ ਕੀ ਕਰਨ ਜਾਣਾ ਹੈ ਅਤੇ ਇੱਕ MLA ਹੈ ਇੰਨਾ ਰਿਸਪੋਂਸਿਬਲ ਬੰਦਾ ਹੈ ਉਹ ਸੂਚਨਾਵਾਂ 'ਚ ਅੰਤਰ ਕਿਉਂ ਹੈ ਨੰਬਰ 1 ਨੰਬਰ 2 ਤੁਸੀਂ ਸਿਕਿਉਰਿਟੀਜ਼ ਇਸ਼ੂ ਸੀ ਹੁਣ ਤੱਕ ਤਾਂ ਸਾਰੀ ਪਾਰਟੀਆਂ ਦੇ ਲੋਕ ਜਾਂਦੇ ਰਹੇ ਨੇ ਲਗਾਤਾਰ ਇਹ ਗੱਲਾਂ ਹੁੰਦੀ ਰਹੀਆਂ ਨੇ ਕਿ ਉਹ ਸਟੈਂਪ ਲਿਖਿਆ ਹੋਇਆ ਨਾਲ ਠੀਕ ਹੈ ਮੈਨੂੰ ਪਤਾ ਇਸ ਗੱਲ ਦਾ ਲਗਾਤਾਰ ਹੁੰਦਾ ਰਿਹਾ ਸੀ ਇੱਕ ਨਵੀਂ ਗੱਲ ਹੀ ਲੈ ਕੇ ਰੋਦੇ ਜੀ ਆਮ ਆਦਮੀ ਪਾਰਟੀ ਦੇ ਲੀਡਰ ਵੀ ਉੱਥੇ ਜਾਂਦੇ ਸੀ ਵਰਕਰਸ ਨਾਲ ਮੀਟਿੰਗ ਹੁੰਦੀ ਸੀ ਉੱਥੇ ਇਹਨਾਂ ਦੇ ਸਪੋਕਸਪਰਸਨ ਦੇ ਅੱਜ ਬਿਆਨ ਛਪੇ ਨੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਅਤੇ ਫਿਰ ਪੋਲੀਟੀਕਲ ਗਤੀਵਿਧੀਆਂ ਨਾਲ ਸੁਰੱਖਿਆ ਦਾ ਖਤਰਾ ਕਿਵੇਂ ਹੋ ਗਿਆ ਜੇ ਸੁਰੱਖਿਆ ਦੇ ਖਤਰੇ ਇੰਨੇ ਗੰਭੀਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੇ ਕਿਹਾ ਕਿ ਕਾਂਗਰਸ ਦੇ ਅਕਾਲੀਆਂ ਕਰਕੇ ਉਹਨਾਂ ਦੇ ਹਾਲਾਤਾਂ ਕਰਕੇ ਉਹਨਾਂ ਨੇ ਹਾਲਾਤ ਇਹ ਕਰਤੇ ਸੀ ਫਿਰ ਤੁਸੀਂ ਉੱਥੇ ਜਾ ਕੇ ਕਿਉਂ ਪੋਲੀਟੀਕਲ ਕੰਪੇਨ ਕਰਨਾ ਚਾਹੁੰਦੇ ਸੀ ਦੈਟ ਮੇ ਬੀ ਇਸ ਕੁਐਸਚਨ ਪਰ ਆਖਿਰ 'ਚ ਸਵਾਲ ਫਿਰ ਇਹੀ ਹੈ ਕਿ ਇਹ ਕਿਉਂ ਨਹੀਂ ਸਪਸ਼ਟ ਕਹਿ ਰਹੇ ਕਿ ਉੱਥੇ ਹੋਇਆ ਕੀ ਜੇ 4 ਘੰਟੇ ਤੁਹਾਡੀ ਸੇਵਾ ਹੋਈ ਤੁਹਾਨੂੰ ਕੌਫੀ ਪਿਆਈ ਸਭ ਕੁਛ ਕੀਤਾ ਅਤੇ ਫਿਰ ਕੁਲਤਾਰ ਸਿੰਘ ਜੀ ਨੇ ਵਾਪਸ ਆ ਕੇ ਉਤਾਵਲੇ ਪੰਚੇ ਬਿਨਾਂ ਸੋਚਿਆ ਠੀਕ ਬਿਆਨ ਦੇਣ ਦੀ ਬਜਾਏ ਕੁਛ ਅਚਾਨਕ ਕਹਿਤਾ ਉਹਨਾਂ ਨੂੰ ਸਮਝ ਨਹੀਂ ਆਇਆ ਕੀ ਕਹਿਣਾ ਇਹ ਤਾਂ ਜਸਤੇਜ ਜੀ ਨੇ ਕਿਹਾ ਆਖਿਰ ਕੀ ਹਾਲਾਤ ਸੀ ਕਿ ਤੁਸੀਂ ਬਹੁਤ ਸੰਤੁਲਿਤ ਬਿਆਨ ਨਹੀਂ ਦੇ ਰਹੇ
ਉਹਦੇ ਬਾਰੇ ਠਹਿਰ ਕੇ ਗੰਭੀਰ ਤੱਥਾਂ ਨਾਲ, ਜਿਵੇਂ ਸਟੈਂਪ ਵਾਲੀ ਗੱਲ ਹੈ, ਇਹ ਤਾਂ ਸਾਰਾ ਪਾਸਪੋਰਟ ਵੇਖੇ ਤਾਂ ਪਤਾ ਲੱਗ ਸਕਦਾ ਹੈ। ਤੇ ਉੱਥੋਂ ਦੀ ਬ੍ਰੇਕ ਦੁਬਾਰਾ ਜਸਟਿਸ ਸਿੰਘ ਉਹਨਾਂ ਨੂੰ ਫੋਨਾਂ ਤੇ ਪੁੱਛ ਲੈਣਗੇ। ਮਨਦੀਪ, ਕਿਹੋ ਜੀ ਸਿਆਸਤ ਹੋ ਰਹੀ ਹੈ ਇਹ? ਇਹ ਸਿਆਸਤ ਪਹਿਲੀ ਵਾਰ ਨਹੀਂ ਹੋਈ ਤੇ ਹੋਰ ਪਾਰਟੀਆਂ ਦੇ ਲੀਡਰ ਵੀ ਉਹਨਾਂ ਨੂੰ ਵੀ ਵਾਪਸ ਪਰਤਣਾ ਪਿਆ ਕਈ ਵਾਰੀ, ਪਰ ਉੱਥੋਂ ਜਿਹੜੇ ਵਾਪਸ ਭੇਜੇ ਜਾਂਦੇ ਆ ਸਿੱਧਾ ਏਅਰਪੋਰਟ ਤੋਂ ਹੀ ਵਾਪਸੀ, ਉਹ ਸਵਾਲ ਹੈਗਾ। ਮੈਨੂੰ ਲੱਗਦਾ ਵੀ ਇਹਦੇ 'ਤੇ ਕੋਈ ਗੰਭੀਰ ਰਾਜਨੀਤੀ ਤਾਂ ਹਾਲੇ ਹੋਈ ਨਹੀਂ। ਠੀਕ ਹੈ, ਆਪਾਂ ਬੈਠੇ ਹਾਂ, ਆਪਾਂ ਇੱਥੇ ਮਾਮਲਾ ਖੜ੍ਹਾ ਹੋ ਗਿਆ, ਆਪਾਂ ਡਿਸਕਸ ਕਰ ਰਹੇ ਹਾਂ, ਪਰ ਮੈਨੂੰ ਇਹ ਸਮਝ ਨਹੀਂ ਆ ਰਹੀ ਵੀ ਤੁਹਾਡੇ ਲਈ MLA ਇੱਕ ਬਹੁਤ ਵੱਡਾ ਮਤਲਬ ਇੱਕ ਲੀਡਰ ਹੋ ਸਕਦਾ ਆ, ਪਰ ਜਿਹੜੇ ਦੇਸ਼ ਉਹਨਾਂ ਨੇ ਵਾਪਸ ਭੇਜਿਆ ਉਹਨਾਂ ਲਈ MLA ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ। ਪਹਿਲੀ ਗੱਲ ਤਾਂ ਇਹ ਆ, ਉਹਨਾਂ ਨੇ ਵਾਪਸ ਵੀ ਭੇਜ ਦਿੱਤਾ ਤਾਂ ਉਹਨਾਂ ਲਈ ਮੈਨੂੰ ਨਹੀਂ ਲੱਗਦਾ ਜਸਟੇਜ ਹੋਣੀ ਗੱਲ ਕਰ ਰਿਹਾ, ਕੋਈ ਸਿਕਿਉਰਿਟੀ ਇਸ਼ੂ ਹੈ ਜੀ, ਉਹਨਾਂ ਦੇ ਪ੍ਰਾਈਮ ਮਿਨਿਸਟਰ ਵੀ ਐਵੇਂ ਫਿਰਦੇ ਆ, ਜਾ ਕੇ ਉੱਥੇ ਰੈਸਟੋਰੈਂਟ 'ਚ ਵੀ ਖਾਣਾ ਖੁਣਾ ਖਾ ਲੈਂਦੇ ਆ। ਪਰ ਮੈਨੂੰ ਇਹ ਲੱਗਦਾ ਆ ਵੀ ਮਾਮਲਾ ਇਹ ਆ ਵੀ ਮੈਚੋਰਿਟੀ ਦੀ ਲੋੜ ਜ਼ਰੂਰ, ਜਿਹੜੀ ਮੈਂ ਮਹਿਸੂਸ ਗੱਲ ਕਰਦਾ ਹਾਂ, ਮਾਮਲਾ ਐਡਾ ਕੋਈ ਹੈ ਨਹੀਂ। ਚਲੋ ਦੋ MLA ਸਾਡੇ ਵਾਪਸ ਭੇਜ ਤੇ, ਸਾਡੇ ਤਾਂ ਇੱਥੇ ਦੇਖੋ ਨਾਲ ਉਹਦਾ ਅਮਰੀਕਾ ਆ, ਅਮਰੀਕਾ ਦੇ ਵਿੱਚ ਇੱਕ ਵਾਰ ਸਾਡਾ ਜਿਹੜਾ ਗ੍ਰਹਿ ਮੰਤਰੀ ਸੀ ਜਾਰਜ ਫਰਨਾਂਡਿਜ਼, ਉਹਨੂੰ ਉਹਦੇ ਕੱਪੜੇ ਲਵਾ ਲਏ ਸੀ ਉਹਨਾਂ ਨੇ। ਮਤਲਬ ਕਿ ਇਹ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਉਹਨਾਂ ਦੀ ਮਰਜ਼ੀ, ਉਹਨਾਂ ਦਾ ਦੇਸ਼ ਆ ਉਹ। ਠੀਕ ਆ, ਉਹ ਉਹਨਾਂ ਦੇ ਤੁਸੀਂ ਜਿਹੜੇ ਸਿਕਿਉਰਿਟੀ ਜਿਹੜੇ ਉਹਨਾਂ ਦੇ ਮਈਅਰਮੈਂਟਸ ਹੈਗੇ ਆ, ਜੇ ਤੁਸੀਂ ਉਹਨਾਂ ਨੂੰ ਸੈਟਿਸਫਾਈ ਨਹੀਂ ਕਰਦੇ ਤਾਂ ਤੁਹਾਨੂੰ ਨਹੀਂ ਜਾਣ ਦੇਣਗੇ, ਤੁਸੀਂ ਆਪਣੇ ਦੇਸ਼ 'ਚ ਕੁਛ ਵੀ ਹੋਵੋ। ਮਾਮਲਾ ਇਹ ਆ, ਮੈਨੂੰ ਜ਼ਿਆਦਾ ਮਾਮਲਾ ਗੰਭੀਰ ਇਸ ਕਰਕੇ ਲੱਗ ਰਿਹਾ, ਜਿਵੇਂ ਕੁਲਤਾਰ ਹੋਣੀ ਕਹਿ ਰਹੇ ਆ ਕਿ ਅਸੀਂ ਜੇ ਉਹਨਾਂ ਨੂੰ ਸੈਟਿਸਫਾਈ ਨਹੀਂ ਕਰ ਸਕੇ, ਇਹ ਤਾਂ ਬਹੁਤ ਸ਼ਰਮਨਾਕ ਗੱਲ ਆ ਵੀ MLA ਸਾਡੇ ਦੇਸ਼ ਦਾ ਇੱਕ ਸਟੇਟ ਦਾ ਜ਼ਿੰਮੇਵਾਰ ਪਰਸਨ ਆ ਅਤੇ ਉਹ ਕਿਸੇ ਨੂੰ ਅਫਸਰ ਨੂੰ ਸੈਟਿਸਫਾਈਡ ਨਾ ਕਰ ਸਕੇ। ਮਤਲਬ ਇਹ ਸਭ ਤੋਂ ਮਾੜੀ ਗੱਲ ਹੈਗੀ ਆ, ਇਹਦੇ ਵਿੱਚ ਪੋਲੀਟੀਕਲ ਇਮੈਚੋਰਿਟੀ ਝਲਕਦੀ ਹੈ, ਜਿਹੜੀ ਕਿ ਪੋਲੀਟੀਕਲ ਇਮੈਚੋਰਿਟੀ ਨਹੀਂ ਹੋਣੀ ਚਾਹੀਦੀ ਸੀ। ਇਹ ਸਾਡੇ ਲਈ ਮਤਲਬ ਬੜੀ ਸ਼ਰਮਨਾਕ ਗੱਲ ਹੈਗੀ ਹੈ, ਸਾਡੇ MLA ਇੰਨੇ ਮਤਲਬ ਦੇਖੋ ਇਸ ਤਰ੍ਹਾਂ ਦਾ, ਦੇਖੋ ਇਸ ਤਰ੍ਹਾਂ ਆ ਵੀ ਸਾਡੇ ਇੱਥੇ ਬਹੁਤ ਸਾਰੇ ਕਈ ਮਾਮਲੇ ਪੋਲੀਟੀਕਲ ਵੀ ਹੁੰਦੇ ਆ, ਕਿਸੇ ਪਾਰਟੀ ਦੇ ਲੀਡਰ 'ਤੇ ਵੀ ਹੋ ਜਾਂਦੇ ਆ, MLA 'ਤੇ ਵੀ ਹੋ ਜਾਂਦੇ ਆ, ਕੁਛ ਗੱਲਾਂ ਸੱਚੀਆਂ ਹੁੰਦੀਆਂ, ਕੁਛ ਝੂਠੀਆਂ ਹੁੰਦੀਆਂ। ਜਦ ਤੱਕ ਅਦਾਲਤ 'ਚ ਮਾਮਲਾ ਚੱਲਦਾ ਆ ਉਨੀ ਦੇਰ ਤੱਕ ਅਸੀਂ ਕਿਸੇ ਨੂੰ ਦੋਸ਼ੀ ਤਾਂ ਠਹਿਰਾ ਨਹੀਂ ਸਕਦੇ, ਪਰ ਜੇ ਕਿਸੇ ਦੀ ਅਸੀਂ ਹਿਸਟਰੀ ਸ਼ੀਟ ਕੱਢ ਕੇ ਕਿਤੇ ਭੇਜ ਵੀ ਦਿੰਦੇ ਹਾਂ ਅਤੇ ਉਹਦਾ ਅਸੀਂ ਕੰਮ ਖਰਾਬ ਕਰਨਾ ਵੀ ਚਾਹੁੰਦੇ ਹਾਂ ਅਤੇ ਜਿਹਨੇ ਕੀਤਾ ਉਹਦਾ ਵੀ ਕਿਰਦਾਰ ਕਿੱਦਾਂ ਦਾ ਹੋਊਗਾ। ਮਤਲਬ ਇਹ ਤਾਂ ਇੱਕੋ ਜਿਹੀ ਗੱਲ ਹੈਗੀ ਆ, ਇਹ ਨਹੀਂ, ਇਹ ਤਾਂ ਸਾਫ਼ ਜਿਹੀ ਗੱਲ ਹੈਗੀ। ਮੈਂ ਉਹਦੇ ਬਾਰੇ ਇੱਕ ਗੱਲ ਕਹਿ ਰਿਹਾ ਸੀ ਮਦਨ ਜੀ, ਅਸਲ 'ਚ ਜਦੋਂ ਵੀਜ਼ਾ ਐਪਲੀਕੇਸ਼ਨ ਹੁੰਦੀ ਹੈ ਉਹਦੇ 'ਚ ਅਸੀਂ ਸਾਰਿਆਂ ਦੇ ਸਾਰੇ ਡਿਟੇਲਸ ਆਪਾਂ ਰਿਵੀਲ ਕਰ ਦਿੰਦੇ ਹਾਂ ਕਿ ਕ੍ਰਿਮੀਨਲ ਕੇਸ ਕਿਹੜਾ ਪੈਂਡਿੰਗ ਹੈ ਜਾਂ ਫਿਰ ਕਿਹੜੀ ਪੈਂਡਿੰਗ, ਪਰ ਵੀਜ਼ਾ ਕਿਵੇਂ ਲੱਗ ਗਿਆ ਪਹਿਲਾਂ ਵੀਜ਼ਾ ਲੱਗ ਚੁੱਕਾ ਹੈ। ਯੈਸ, ਤਾਂ ਹੀ ਮੈਂ ਕਹਿ ਰਿਹਾ ਉਹ ਗਲਤ ਕਹਿ ਰਹੇ ਨਾ, ਉਹ ਆਪਣਾ ਸਿਆਸੀ ਜੋ ਵੀ ਪਤਾ ਨਹੀਂ ਕੀ ਨਾਮ ਤੁਸੀਂ ਬੈਂਸ ਦਾ ਲਿਆ, ਮੈਂ ਤਾਂ ਮੈਨੂੰ ਨਹੀਂ ਪਤਾ ਸਾਡੀ ਪਾਰਟੀ 'ਚ ਰਹੇ ਪਹਿਲਾਂ, ਹਾਂ ਸੌਰੀ ਮੈਨੂੰ ਨਹੀਂ ਪਤਾ ਉਹ ਕਿਹਦਾ ਵੀ ਉਹਨਾਂ ਰੋਲਾ ਪਿਆ ਸੀ ਮੇਰਾ ਸਵਾਲ ਇਹ ਵੀ ਹੈ ਉਹਦੇ ਵਿੱਚ ਚਾਰਜਸ ਫਰੇਮ ਹੋਏ ਵੀ ਇਹ ਨਹੀਂ ਹੋਏ, ਹਾਂ ਇਹ ਪੁੱਛ ਲਓ ਚਾਰਜਸ ਫਰੇਮ ਸਰ ਮੈਂ ਵੀ ਕਿ ਨਹੀਂ ਹੋ ਸਕਦਾ। ਅੱਛਾ ਸੁਣੋ, ਹੁਣ ਸੰਦੋਆ ਸਾਹਿਬ ਨੇ ਉਹਦੇ ਵਿੱਚ ਤੁਹਾਡੀ ਨੌਲੇਜ ਵਿੱਚ ਸਪੈਸ਼ਲੀ ਦੱਸ ਰਹੇ ਹਾਂ, ਤੁਸੀਂ ਵਕੀਲ ਵੀ ਹੋ, ਸੰਦੋਆ ਸਾਹਿਬ ਨੇ ਉਹਦੇ 'ਚ ਐਪਲੀਕੇਸ਼ਨ ਵੀ ਮੂਵ ਕੀਤੀ ਹੋਈ ਹੈ ਲਾਈ ਡਿਟੈਕਟਰ ਟੈਸਟ ਦੀ ਕਿ ਮੇਰਾ ਵੀ ਕਰੋ ਤੇ ਕੁੜੀ ਦਾ ਵੀ ਕਰੋ। ਚਾਰਜਸ ਤਾਂ ਤੁਹਾਨੂੰ ਵੀ ਪਤਾ ਤੁਸੀਂ ਵਕੀਲ ਹੀ ਹੋ, ਠੀਕ ਹੈ ਨਾ, ਉਹਦੇ 'ਚੋਂ ਕੁੜੀ ਉਸ ਤੋਂ ਬਾਅਦ ਲਾਈ ਡਿਟੈਕਟਰ ਟੈਸਟ ਵਾਸਤੇ ਮੁੱਕਰ ਗਈ, ਠੀਕ ਹੈ, ਸੋ ਉਹ ਗੱਲਾਂ ਛੱਡ ਦਿਓ ਤੁਸੀਂ। ਨਹੀਂ ਨਹੀਂ ਜਸਟ ਉਹਨਾਂ ਚਾਰਜਸ, ਉਹਨਾਂ ਚਾਰਜਸ ਦਾ ਕੋਈ ਇੰਪ੍ਰੈਸ਼ਨ ਹੈਗਾ ਇਹਨਾਂ ਤੇ ਕਿ ਨਹੀਂ ਹੈਗਾ? ਨਹੀਂ ਕੁਝ ਵੀ ਨਹੀਂ ਹੈ, ਕੋਈ ਇੰਪ੍ਰੈਸ਼ਨ ਨਹੀਂ ਹੈਗਾ। ਨਹੀਂ ਨਹੀਂ ਬਿਲਕੁਲ ਵੀ ਨਹੀਂ ਹੈ, ਮੈਨੂੰ ਸਮਝ ਨਹੀਂ ਆ, ਮੈਂ ਕੁਝ ਹੋਰ ਕਰ ਰਿਹਾ। ਮੈਂ ਉਹੀ ਤਾਂ ਕਹਿ ਰਿਹਾ ਕਿ ਇੱਕ ਸਿਆਸੀ ਫਾਲਤੂ 'ਚ ਮਤਲਬ ਇੱਕ ਅਨ, ਦੇਖੋ ਮੈਂ ਤੁਹਾਨੂੰ ਦੱਸ ਦਿੰਦਾ ਇੱਕ ਵਰਡ ਯੂਜ਼ ਕੀਤਾ ਮਦਨ ਜੀ ਨੇ, ਪੋਲੀਟੀਕਲ ਇਮੈਚਿਓਰਿਟੀ। ਸ਼ਾਇਦ ਉੱਥੇ ਮਦਨ ਜੀ ਮਤਲਬ ਕਰੈਕਟ ਨੇ ਕੁਛ ਹੱਦ ਤੱਕ, ਠੀਕ ਹੈ, ਉਹ ਮੇਰੇ ਖਿਆਲ ਤੋਂ ਉੱਥੇ ਸ਼ਾਇਦ ਗੁਲਤਾਰ ਜੀ ਨੇ ਹੋ ਸਕਦਾ ਇਹ ਕਹਿਤਾ ਹੋਵੇ ਜੀ ਠੀਕ ਹੈ ਜੀ ਅਸੀਂ ਦੁਬਾਰਾ ਆ ਜਾਵਾਂਗੇ, ਉਹਨਾਂ ਨੇ ਉਹਦੇ ਕੰਸੀਕੁਐਂਸਿਸ ਨਹੀਂ ਅੱਗੇ ਕੀਤੇ ਕਿ ਵੀ ਇੱਥੇ ਲੋਕੀ ਛੋਟੇ ਜਿਹੇ ਮੁੱਦੇ ਨੂੰ ਵੀ ਕਿਵੇਂ ਪੋਲੀਟੀਕਲ ਮੁੱਦਾ ਬਣਾ ਲੈਂਦੇ ਆ, ਠੀਕ ਹੈ, ਉਹ ਤੁਹਾਡੇ ਕੇਸ ਨੂੰ ਇਹ ਕੋਈ ਵੱਡਾ ਇਸ਼ੂ ਨਹੀਂ ਹੈਗਾ ਜਿਹੜਾ ਬਣਾ ਲਿਆ, ਬਿਲਕੁਲ ਵੀ ਨਹੀਂ 1% ਵੀ ਨਹੀਂ। ਚਲੋ ਇੱਕ ਬ੍ਰੇਕ ਲੈਣੀ ਆ, ਬ੍ਰੇਕ 'ਚ ਗੱਲ ਕਰ ਲਿਓ ਦੁਬਾਰਾ ਕੁਲਤਾਰ ਸੰਧਵਾਰਾ ਨਾਲ ਵੀ ਰਿਪੋਰਟ ਦੀ ਮੋਹਰ ਲੱਗੀ ਕਿ ਨਹੀਂ ਲੱਗੀ। ਇਹ ਛੋੜਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਕੈਨੇਡਾ ਵਿੱਚ ਆਮ ਆਦਮੀ ਪਾਰਟੀ ਦੇ ਪੈਰ ਕਿਉਂ ਨਹੀਂ ਲੱਗੇ, ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਹੋਰ ਸਵਾਲ ਫੋਨ ਕੀਤੇ ਜ਼ਰੂਰ। ਕੈਨੇਡਾ ਵਿੱਚ ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਦੀ ਐਂਟਰੀ ਨਾ ਹੋਣ 'ਤੇ ਸਿਆਸਤ ਕਿਉਂ ਪੱਖੀ? ਅਰਜੀ ਬੁਦਾਰਾ, ਤੁਸੀਂ ਕੁਛ ਕਹਿਣਾ ਚਾਹ ਰਹੇ ਸੀ ਪਿਛਲੇ ਸੈਗਮੈਂਟ ਵਿੱਚ, ਨਾਲ ਮੇਰਾ ਸਵਾਲ ਵੀ ਲੈ ਲਿਓ, ਨਾਲ ਮੇਰਾ ਸਵਾਲ ਵੀ ਲੈ ਲਿਓ। ਸਵਾਲ ਇਹ ਹੈਗਾ ਕਿ ਡਿਪੋਰਟ ਵਾਲੀ ਮੋਹਰ ਦੀ ਕੋਈ ਕਨਫਰਮੇਸ਼ਨ ਨਹੀਂ ਕਰ ਰਿਹਾ, ਸਾਰੇ ਘਰੇ ਡਿਪੋਰਟ ਕੀਤਾ। ਹੁਣ ਮੈਨੂੰ ਇੱਕ ਚੀਜ਼ ਸਮਝਾਓ, ਤੁਸੀਂ ਨਾਲ ਵਕੀਲ ਵੀ ਹੋ, ਜਦੋਂ ਉੱਥੇ ਬੰਦਾ ਐਰੋਪਲੇਨ ਤੋਂ ਉਤਰਦਾ, ਉੱਥੇ ਸਾਰੀਆਂ ਚੀਜ਼ਾਂ ਹੁੰਦੀਆਂ, ਜਦੋਂ ਕਾਰਵਾਈ ਹੁੰਦੀ ਹੈ, ਜਾਣਕਾਰੀ ਲਿੱਤੀ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਵਾਪਸ ਕੀਤਾ ਜਾਂਦਾ, ਵਾਪਸ ਭੇਜਿਆ ਜਾਂਦਾ, ਉਹਨੂੰ ਉਸ ਸ਼ਬਦ ਨੂੰ ਕਹਿੰਦੇ ਕੀ ਆ? ਜਿਹੜਾ ਨਿਰਵਾਸਿਤ ਕਰਨਾ ਹੁੰਦਾ ਹੈ ਨਾ, ਤੁਸੀਂ ਆਏ ਹੋ, ਤੁਹਾਨੂੰ ਵਾਪਸ ਭੇਜ ਦਿੱਤਾ,
ਉਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਅਥਾਰਟੀਜ਼ ਨੇ ਕਿਹਾ, ਉਹ ਸੰਧਵਾ ਸਾਹਿਬ ਨੂੰ ਕਹਿ ਰਹੇ ਸੀ ਕਿ ਉਹਨਾਂ ਨੇ ਦੱਸਿਆ ਕਿ ਅਥਾਰਟੀਜ਼ ਨੇ ਕਿਹਾ ਤੁਸੀਂ ਇਹਦੇ ਖਿਲਾਫ਼ ਅਪੀਲ ਕਰ ਸਕਦੇ ਹੋ ਜਾਂ ਵਾਪਸ ਜਾ ਸਕਦੇ ਹੋ, ਅਤੇ ਉਹਨਾਂ ਨੇ ਕਿਹਾ ਅਸੀਂ ਅਪੀਲ ਨਹੀਂ ਕਰਨਾ, ਵਾਪਸ ਚਲੇ ਜਾਂਦੇ। ਅਪੀਲ ਕਾਹਦੇ ਖਿਲਾਫ਼? ਇਹਦਾ ਮਤਲਬ ਕੋਈ ਆਰਡਰ ਸੀ ਜਿਹੜਾ ਤੁਹਾਨੂੰ ਐਡਵਰਸਲੀ ਇੰਪੈਕਟ ਕਰ ਰਿਹਾ, ਉਸੇ ਦੇ ਖਿਲਾਫ਼ ਅਪੀਲ ਕਰਨ ਦਾ ਉਹਨਾਂ ਨੇ ਆਪਸ਼ਨ ਦਿੱਤਾ। ਜੇ ਤੁਸੀਂ ਆਪੇ ਆਉਣ ਦਾ ਫੈਸਲਾ ਕਰ ਲਿਆ ਰੁਕਣ ਦੀ ਬਜਾਏ, ਤਾਂ ਫਿਰ ਅਪੀਲ ਕਾਹਦੀ ਕਰਨੀ ਸੀ? ਇਹ ਜਿਹੜਾ ਆਰਡਰ ਹੈ, ਇਹ ਕੋਈ ਡਿਪੋਰਟੇਸ਼ਨ ਤੋਂ ਇਲਾਵਾ ਕੋਈ ਆਰਡਰ ਹੋ ਸਕਦਾ ਹੈ? ਪਰ ਉਹਨਾਂ ਨਾਲ ਇਹ ਵੀ ਕਿਹਾ ਵੀ ਅਸੀਂ ਵਾਪਸ ਫਿਰ ਜਾਵਾਂਗੇ। ਸਰ ਡੈਫੀਨੇਟਲੀ ਕੋਈ ਵੀ ਜਾ ਸਕਦਾ ਹੈ ਨਾ, ਜਿਹੜੇ ਇਤਰਾਜ਼ ਨੇ ਉਹਨਾਂ ਦੇ, ਉਹ ਇਤਰਾਜ਼ ਮੂਵ ਹੋਣਗੇ ਤੇ ਜਾ ਸਕਦੇ ਨੇ। ਨਹੀਂ ਨਹੀਂ, ਇਹਦੇ ਚ ਜਿਹੜਾ ਇੰਪੋਰਟੈਂਟ ਮਾਮਲਾ ਗੁਰਦਾਰਾ ਜੀ, ਮੈਂ ਜੇ ਇਤਰਾਜ਼ ਨਹੀਂ ਹੋਣਗੇ, ਵੀਜ਼ਾ ਮਿਲੇਗਾ ਤੇ ਜਾ ਹੀ ਸਕਦਾ ਕੋਈ ਬੰਦਾ। ਇਹ ਥੋੜੀ ਉਹਨਾਂ ਨੇ ਕਹਿਤਾ ਵੀ ਸਾਡੇ ਇੱਥੇ ਆਣਾ ਹੀ ਨਹੀਂ ਤੁਸੀਂ। ਪਰ ਜਿਹੜੀ ਅਪੀਲ ਹੈ ਉਹ ਕਾਹਦੀ ਅਪੀਲ? ਅਪੀਲ ਤਾਂ ਜੇ ਤੁਸੀਂ ਮੈਨੂੰ ਇੱਥੇ ਦਫ਼ਤਰ ਦੇ ਵਿੱਚ ਬਾਹਰ ਜਾਣ ਵਾਸਤੇ ਰੋਕ ਦਿਓ, ਕਹੋ ਤੁਸੀਂ ਅਪੀਲ ਕਰ ਲਓ, ਤੇ ਮੈਂ ਅਪੀਲ ਤਾਂ ਕਿਸੇ ਆਰਡਰ ਮੇਰੇ ਖਿਲਾਫ਼ ਹੋਊਗਾ ਤੇ ਕਰਾਂਗਾ ਨਾ, ਤੇ ਆਰਡਰ ਉੱਥੇ ਕੀ ਹੋ ਸਕਦਾ ਇਸ ਖਿਲਾਫ਼? ਜਿਹੜੇ ਆਰਡਰ ਕਰਕੇ ਤੁਸੀਂ ਜਾਂ ਵਾਪਸ ਜਾ ਸਕਦੇ ਹੋ, ਅਪੀਲ ਕਰ ਸਕਦੇ ਹੋ। ਇਟ ਸ਼ੋਜ਼ ਕਿ ਅਥਾਰਟੀ ਨੇ ਕਿਹਾ ਉੱਥੋਂ ਦੀ ਅਥਾਰਟੀ ਨੇ ਕਿ ਤੁਸੀਂ ਵਾਪਸ ਜਾਣਾ ਪਏਗਾ ਤੁਹਾਨੂੰ, ਅਨਲੈਸ ਤੁਸੀਂ ਅਪੀਲ ਦੇ ਵਿੱਚ ਕੋਈ ਰਿਲੀਫ ਨਹੀਂ ਲੈ ਲੈਂਦੇ। ਇਹ ਮਤਲਬ ਬਹੁਤ ਸਾਫ਼ ਸਮਝਾ ਰਿਹਾ, ਇਸ ਤੋਂ ਬਿਓਰ ਮੋਰ ਲੱਗਦੀ ਹੈ ਕਿ ਨਹੀਂ ਲੱਗਦੀ, ਜਾਂ ਉੱਥੇ ਲੋਕ ਹੀ ਨੇ, ਮੈਂ ਕਦੇ ਗਿਆ ਨਹੀਂ ਵਿਦੇਸ਼, ਮੈਨੂੰ ਪਤਾ ਨਹੀਂ। ਮਨਦੀਪ ਇਸ ਤੋਂ ਕੀ ਸਮਝੀ? ਨਹੀਂ, ਮੇਰੇ ਲਈ ਇੰਪੋਰਟੈਂਟ ਮਾਮਲਾ ਇਹ ਆ ਵੀ ਉਹਨਾਂ ਦਾ ਟੂਰ ਜਿਹੜਾ ਹੈਗਾ ਸੀ, ਜੇ ਤਾਂ ਉਹਨਾਂ ਨੂੰ ਸਰਕਾਰ ਨੇ ਪਰਮਿਸ਼ਨ ਦਿੱਤੀ ਹੈ ਕੈਨੇਡਾ ਜਾਣ ਦੀ, ਪੰਜਾਬ ਸਰਕਾਰ ਨੇ ਬਕਾਇਦਾ ਤੌਰ 'ਤੇ, ਕਿਉਂਕਿ ਉਹ ਵਿਧਾਨਕਾਰ ਹੈਗੇ ਆ, ਵਿਧਾਨ ਸਭਾ ਦੇ ਮੈਂਬਰ ਆ, ਉਹਨਾਂ ਨੂੰ ਪਰਮਿਸ਼ਨ ਲੈਣੀ ਪਈ ਹੋਊਗੀ ਜਾਣ ਲਈ, ਇਹ ਬੜੀ ਜ਼ਰੂਰੀ ਹੈ ਜਾਣ ਲਈ ਪਰਮਿਸ਼ਨ। ਹਾਂ ਬਿਲਕੁਲ, ਸਪੀਕਰ ਤੋਂ ਲੈਣੀ। ਹਾਂ, ਔਰ ਇਹ ਫਿਰ ਇੱਕ ਸਰਕਾਰੀ ਪੱਧਰ 'ਤੇ ਵੀ ਇੱਕ ਇਸ਼ੂ ਬਣ ਜਾਂਦਾ ਆ, MLA ਵਾਪਸ ਆਏ ਆ, ਠੀਕ ਹੈ ਨਾ, ਇਹ ਇਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਕਰਨੀ ਜ਼ਿਆਦਾ ਗੰਭੀਰ ਹੈ। ਵਾਪਸ ਆ ਗਿਆ, ਉਹਨਾਂ ਨੇ ਵਾਪਸ ਭੇਜ ਦਿੱਤਾ, ਚਾਹੇ ਬਾਇਜ਼ਤ ਭੇਜ ਦਿੱਤਾ ਅਤੇ ਚਾਹੇ ਤੱਕ, ਇਹ ਆਪਾਂ ਡਿਸਕਸ ਇਹ ਕਰ ਰਹੇ, ਉਹਨੂੰ ਧੱਕੇ ਮਾਰ ਕੇ ਕੱਢਿਆ ਕਿ ਵੈਸੇ ਚੜ੍ਹਾਤਾ, ਆਪਾਂ ਇਹ ਡਿਸਕਸ ਕਰ ਰਹੇ ਹਾਂ। ਉਹ ਕਹਿੰਦੇ ਸਾਨੂੰ ਉਹਨਾਂ ਨੇ ਕੌਫੀ ਪਿਲਾਈ ਹੈ, ਇਹਦਾ ਮਤਲਬ ਉਹਨਾਂ ਨੇ ਧੱਕੇ ਮਾਰ ਕੇ ਨਹੀਂ ਕੱਢਿਆ, ਉਹਨਾਂ ਨੇ ਆਮ ਜਿਵੇਂ ਮਤਲਬ ਇੱਕ ਉੱਥੇ ਉਹ ਸੈਟਿਸਫਾਈ ਨਹੀਂ ਕਰ ਸਕੇ, ਉਹਨਾਂ ਨੂੰ ਵਾਪਸ ਭੇਜ ਦਿੱਤਾ, ਠੀਕ ਹੈ ਨਾ। ਚਾਹੇ ਕੋਈ ਵੀ ਇਸ਼ੂ ਹੈ, ਚਾਹੇ ਉਹਨਾਂ 'ਤੇ ਮਾੜਾ ਮੋਟਾ ਕੋਈ ਐਲੀਗੇਸ਼ਨ ਹੈਗਾ, ਸ਼ੱਕ ਸੀਗਾ, ਉਹ ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ, ਜਾਂ ਜਿੱਥੇ ਜਿੱਥੇ ਉਹਨਾਂ ਨੇ ਜਾਣਾ ਸੀ ਉਹ ਜਾ ਨਹੀਂ ਸਕੇ, ਉੱਥੇ ਉੱਥੇ ਵਾਪਸ ਆਏ ਆ, ਦੋ MLA ਵਾਪਸ ਆਏ ਆ, ਔਰ ਉਹ ਆਪ ਕਹਿ ਰਹੇ ਆ ਕਿ ਅਸੀਂ ਉਹਨਾਂ ਨੂੰ ਸੈਟਿਸਫਾਈਡ ਨਹੀਂ ਕਰ ਸਕੇ, ਉਹਨਾਂ ਦੇ ਸਵਾਲਾਂ ਦੇ ਸਹੀ ਤਰੀਕੇ ਨਾਲ ਜਵਾਬ ਨਹੀਂ ਦੇ ਸਕੇ। ਦੋ MLA ਅਧਿਕਾਰੀਆਂ ਦੇ ਸਵਾਲਾਂ ਦਾ ਜਵਾਬ ਹੀ ਨਾ ਦੇ ਸਕਣ, ਇਸ ਤੋਂ ਮਾੜੀ ਹਾਲਾਤ ਕੀ ਕਿਸੇ ਦੇਸ਼ ਦੀ ਹੋ ਸਕਦੀ ਹੈ? ਮੈਂ ਕਹਿ ਰਿਹਾ ਨਾ, ਮਤਲਬ ਇੱਕ ਇਹ ਇਮਚੋਰਟੀ ਹੈ, ਔਰ ਦੂਸਰੀ ਗੱਲ ਇਹ ਹੈਗੀ ਹੈ ਜੇ ਉਹਨਾਂ ਦਾ ਉਹ ਸਰਕਾਰੀ ਮਤਲਬ ਇੱਕ ਪਰਮਿਸ਼ਨ ਲੈ ਕੇ ਗਏ ਹੋਏ ਆ, ਤੇ ਇਹ ਸਾਡੇ ਸਰਕਾਰ ਲਈ ਵੀ ਨਮੋਸ਼ੀ ਦੀ ਗੱਲ ਹੈਗੀ ਹੈ, ਠੀਕ ਹੈ ਨਾ, ਇਹ ਪੰਜਾਬ ਲਈ ਵੀ ਨਮੋਸ਼ੀ ਦੀ ਗੱਲ ਹੈ। ਸੋ ਇਹ ਮਤਲਬ ਜਿਹੜੀ ਇੱਜ਼ਤ ਜੁੜੀ ਹੋਈ ਹੈ, ਸਟੇਟ ਨਾਲ ਵੀ ਜੁੜੀ ਹੋਈ ਹੈ, ਸਾਡੇ ਇੱਥੋਂ ਦੇ ਪੋਲੀਟੀਕਲ ਸਿਸਟਮ ਨਾਲ ਵੀ ਜੁੜੀ ਹੋਈ ਹੈ, ਵੀ ਦੋ ਤੁਸੀਂ ਇਸ ਤਰ੍ਹਾਂ ਦੇ ਬੰਦੇ MLA ਬਣਾ ਰਹੇ ਹੋ ਜਿਹੜੇ ਤੋਂ ਕਿਸੇ ਅਧਿਕਾਰੀ ਦਾ ਜਵਾਬ ਹੀ ਨਾ ਦੇ ਸਕਦੇ ਹੋਣ, ਇਹ ਇੱਜ਼ਤ ਨਾਲ ਮਾਮਲਾ ਜੁੜ ਗਿਆ ਜੀ ਗੁਜ਼ਾਰਾ। ਸਰ ਮਤਲਬ ਇੱਜ਼ਤ ਨਾਲ ਕਿਵੇਂ, ਮਤਲਬ ਮੈਂ ਬਹੁਤ ਅਨਕੰਫਰਟੇਬਲ। ਬਹੁਤਿਆਂ ਨੇ ਇਹ ਗੱਲ ਕਹਿਤੀ ਹੈ ਕਿ ਪੰਜਾਬੀਆਂ ਦੀ ਬੇਇੱਜ਼ਤੀ ਹੋਈ ਹੈ। ਪੰਜਾਬੀਆਂ ਦੀ ਮੈਂ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਵੀ ਇੰਡੀਅਨ ਪੋਲੀਟਿਕਸ ਦੀ ਖਿੱਲੀ ਉੱਡਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦਾ MLA ਬਣਾ ਰਹੇ ਹੋ ਜਿਹੜੇ ਕਿਸੇ ਅਧਿਕਾਰੀ ਦਾ ਜਵਾਬ ਹੀ ਨਹੀਂ ਦੇ ਸਕਦੇ। ਦੇਖੋ, ਕਿਸੇ ਇੰਡੀਵਿਜੁਅਲ ਦੇ ਕਿੱਤਿਆਂ ਕੋਈ ਚੰਗਾ ਕਰਮ ਕਰੇ ਜਾਂ ਮਾੜਾ ਕੰਮ ਕਰੇ, ਚੰਗੇ ਦਾ ਸਮਾਜ ਨੂੰ ਨਾਲ ਉਹਦੇ ਜੋੜਿਆ ਜਾਵੇ ਸੁੰਦਰ ਲੱਗਦਾ, ਪਰ ਕੋਈ ਬੰਦਾ ਠੀਕ ਜਵਾਬ ਨਹੀਂ ਦੇ ਸਕਦਾ, ਈਵਨ ਕੋਈ ਅਪਰਾਧ ਵੀ ਕਰ ਦੇਵੇ ਉਹਦੇ ਕੋਲ ਸਾਰੀ ਕਮਿਊਨਿਟੀ ਬਦਨਾਮ ਹੋ ਗਈ, ਇਹ ਤਾਂ ਬਹੁਤ ਹੀ ਗੰਭੀਰ ਗੱਲ ਹੈ, ਇਹ ਤਾਂ ਹੋ ਨਹੀਂ ਸਕਦਾ। ਸਾਰੇ ਨਹੀਂ, ਕਮਿਊਨਿਟੀ ਦੀ ਗੱਲ ਮੈਂ ਨਹੀਂ ਕਰ ਰਿਹਾ, ਤੁਸੀਂ ਨਹੀਂ ਕਰ ਰਹੇ, ਪਰ ਚਰਚਾ ਚੱਲ ਰਹੀ ਹੈ, ਤੁਹਾਡੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਆਪਦੇ ਪਰਸਪੈਕਟਿਵ ਦੱਸ ਰਿਹਾ ਕਿ ਬੰਦਾ ਕਿਤੇ ਵੀ ਕੋਈ ਅਪਰਿਪੱਕੋ ਗੱਲ ਕਰੇ, ਮੈਚੋਰ ਗੱਲ ਕਰੇ, ਕੋਈ ਰਿਪ੍ਰੈਜੈਂਟੇਟਿਵ ਹੈ, ਕੋਈ ਅਪਰਾਧ ਵੀ ਕਰ ਦੇਵੇ, ਉਹਦੇ ਨਾਲ ਉਹਦੀ ਪੂਰੀ ਕਮਿਊਨਿਟੀ ਬਦਨਾਮ ਹੋ ਜਾਂਦੀ ਹੈ, ਇਸ ਸਿਧਾਂਤ ਦੇ ਹੀ ਮੈਂ ਖਿਲਾਫ ਹਾਂ, ਮੈਂ ਤਾਂ ਇਹ ਕਹਿ ਰਿਹਾ, ਮੈਂ ਪਰਟੀਕੁਲਰ ਕੇਸ ਨਾਲ ਜੋੜ ਕੇ ਨਹੀਂ ਕਹਿ ਰਿਹਾ। ਬਟ ਇੱਥੇ ਜਿਹੜਾ ਸਵਾਲ ਹੈ, ਜਿਹੜਾ ਸੰਧਵਾ ਸਾਹਿਬ ਦੀ ਗੱਲ ਆਈ ਕਿ ਅਪੀਲ ਕਰਨ ਦਾ ਮੌਕਾ ਦਿੱਤਾ, ਉਹਦੇ ਨਾਲ ਬੜਾ ਸਾਫ਼ ਹੈ, ਜਾਂ ਤਾਂ ਤੁਸੀਂ ਵਾਪਸ ਜਾਓ ਜੇ ਤੁਸੀਂ ਅਪੀਲ ਦੇ ਵਿੱਚ ਆਰਡਰ ਬਦਲਵਾ ਨਹੀਂ ਦਿੰਦੇ, ਅਤੇ ਆਰਡਰ ਕੀ ਹੈ, ਇਹਦਾ ਮਤਲਬ ਆਰਡਰ ਇਹ ਹੈ ਕਿ ਤੁਸੀਂ ਵਾਪਸ ਜਾਓ। ਉਹ ਵਾਪਸ ਜਾਣ ਨੂੰ ਤੁਸੀਂ ਡਿਪੋਰਟੇਸ਼ਨ ਕਹਿੰਦੇ ਹੋ, ਅਸੀਂ ਮਰਜ਼ੀ ਨਾਲ ਆ ਗਏ, ਇੱਕ ਹੋਰ ਗੰਭੀਰ ਗੱਲ ਹੈ, ਜਿਹੜਾ ਕੁਲਤਾਰ ਸਿੰਘ ਦਾ ਬਿਆਨ ਤੁਸੀਂ ਇੱਥੇ ਸੁਣਾ ਰਹੇ ਸੀ ਉਹ ਇਹ ਨਹੀਂ ਹੈਗਾ ਕਿ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ ਜਦੋਂ ਤੱਕ ਅਪੀਲ ਦੇ ਵਿੱਚ ਤਾਂ ਆਰਡਰ ਨਹੀਂ ਲੈਂਦੇ ਵਾਪਸ ਜਾਓ। ਇੱਕ ਗੱਲ ਕੁਲਤਾਰ ਸਿੰਘ ਕਰ ਰਹੇ, ਇੱਕ ਸੰਧਵਾ ਸਾਹਿਬ ਤੁਹਾਡੇ ਇੱਥੇ ਰਿਪੋਰਟ ਦੇ ਕਰ ਰਹੇ ਨੇ, ਫੋਨ 'ਤੇ ਗੱਲ ਦੱਸ ਰਹੇ ਨੇ, ਇੰਨੀ ਅਪਰਿਪੱਕਤਾ ਨਾ ਸਿਰਫ ਉੱਥੇ ਸੀ ਹਲੇ ਵੀ ਦਿਖਾ ਰਹੇ ਨੇ, ਅਤੇ ਬੀਂਗ ਰਿਪ੍ਰੈਜੈਂਟੇਟਿਵ ਇਹ ਨਾ ਸਿਰਫ ਵਿਅਕਤੀਆਂ ਦੀ ਬਲਕਿ ਪਾਰਟੀਆਂ ਦੀ, ਸੰਗਠਨਾਂ ਦੀ, ਉਹ ਸਮੂਹ ਦੀ ਜ਼ਿੰਮੇਵਾਰੀ ਜ਼ਰੂਰ ਹੈ ਕਿ ਉਹ ਇਸ ਬਾਰੇ ਗੰਭੀਰ ਵਿਚਾਰ ਕਰਨ ਅਤੇ ਲੋਕਾਂ ਨੂੰ ਇੱਕ ਸੈਟਿਸਫੈਕਟਰੀ, ਉੱਥੋਂ ਦੀ ਅਥਾਰਟੀਜ਼ ਨੂੰ ਸੈਟਿਸਫੈਕਟਰੀ ਜਵਾਬ ਨਹੀਂ ਦੇ ਸਕੇ, ਪਰ ਇੱਥੇ ਲੋਕਾਂ ਤੋਂ ਇੱਕ ਸੈਟਿਸਫੈਕਟਰੀ ਗੱਲ ਦੱਸੋ ਕਿ ਕੀ ਹੋਇਆ। ਠੀਕ ਹੈ ਅਰਜਿੰਦਰ ਦੀਪਾ, ਕਿਤੇ ਐਂ ਤਾਂ ਨਹੀਂ ਲੱਗਦਾ ਵੀ ਆਟ
एक पहला भी दिल्ली दे विच होया सी जिंदे च उन्होंने कोई समझौता किया सी किसी बच्ची नाल किस तरह की शरारत की सी कानूनी शरारत की सी ये भी उत्थों दी कोर्ट दे विच या किसी थाने दे विच इन्हां दा समझौता होया सी ये भी मैनूं पता लग्गिया दूजा अपना जिहड़ी चार्जशीट एक मिनट मैं गल कर देखो दीपा जी देखो प्लीज लोकी गलत भी केस पाते हैं घिनौनापन दस रहे हो उस लेवल च एक मिनट दे विच एफआईआर हुंदी है सो प्लीज प्लीज बड़ा कुछ पिछे हो जांदा है बड़ा कुछ नहीं ठीक है मैं मैनूं पता है तुसीं चार्जेस एक करन तो बाद पॉलिटिकल पार्टी नूं ब्लॉक कर दे हो तुहाडे वास्ते चीजां कॉमन होणगीआं साडे वास्ते पैसा दित्ता जांदा है बड़िआं दे मूंह बंद कीते जांदे अपना कानून ऐसा है रजिंदर दीपा को पॉलिटिकल चार्जेस तां नहीं फ्रेम हो मैं नहीं नहीं उंदे ते नहीं होए समझौता हो गया एक तां ओह सी चलो उहनूं छड्डो आ जिहड़े चार्जेस होए आ जिहड़ी होर एक लड़की नाल छेड़खानी दा जां जिहड़ा वी है ओह चार्जेस फ्रेम होए आ आ माइनिंग केस दे विच इल्जाम लगते हैं सारे सियासतदानां वापस भेज दिया जाए मैं बेनती करता दो तीन गल सब तो पहली गल तुहानूं याद आना जो गुजरात के मुख्यमंत्री होंदे सी मोदी नरेंद्र मोदी जी अज्ज दे प्रधानमंत्री उन्हां नूं अमेरिकन ने वीजा रिफ्यूज करता सी कदे नहीं दिता इस करके उन्हां वास्ते प्रधानमंत्री या कोई मुख्यमंत्री प्रधानमंत्री इज डिफरेंट मुख्यमंत्री या कोई एमएलए डजंट मैटर जिवें किसे कांग्रेसी दा होया इदां इदां वीजा सुन लो अगली गल किसे कांग्रेसी दा कुछ चार्जेस इहो जे हुंदे आ जे एक मिनट सुन दस दिंदे आ जे कुछ चार्जेस इहो जे हुंदे आ जिन्हां दे उत्ते तुहाडा डिपोर्टेशन हो जांदा जे तुहाडे मुल्क दे विच केस चलदा है उन्हां दे विचों एक सडोमी है एक मोलेस्टेशन है एक ड्रग्स है तीन किस्म दे पासपोर्ट इशू करती है जे तुहाडा विजिट ऑफिशियल है तां तुहाडा चिट्टे रंग दा पासपोर्ट हुंदा है जे तुहाडा विजिट अनऑफिशियल है तां तुहाडा नीले रंग दा पासपोर्ट हुंदा है जे तुहाडा डिप्लोमेटिक विजिट है तुहाडा रेड रंग दा पासपोर्ट हुंदा है तिन्नां वास्ते कनेडियन एयरपोर्ट से अड्ड अड्ड लाइन लगिया होंगे ऑफिशियल पासपोर्ट की लाइन अड्ड होंगी है डिप्लोमेटिक पासपोर्ट की लाइन अड्ड होंगी है प्राइवेट पासपोर्ट की लाइन अड्ड होंगी है यह कह देना कि साडा उन्होंने पता नहीं लगे कि ऑफिशियल विजिट है या प्राइवेट विजिट है यह बिल्कुल झूठ है ऑफिशियल विजिट का पासपोर्ट वाइट होंगे हमेशा माफी मांगदा कि मेरा बार बार मतलब एक स्माइल जी आ जांदी है फेस ते क्योंकि मैं थोड़ा जा इस त्रासदी एक विडंबना है कि इत्थे कोई जिवें गुदारा साहब ने तो एक ट्रायल स्टार्ट करता जिवें मैनूं याद आ रहा श्री देवी प्लीज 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 डोंट स्पीक इन बिटवीन मैं कोई ट्रायल नहीं कीता जिहड़ा ओह श्री देवी दी डेथ होई सी ना ओह पाथ टब स्टार्ट हो गया सीगा मतलब नहीं प्लीज नहीं हुण मैं तुसी नहीं बिल्कुल नहीं लगे देखो विच ना बोलो प्लीज तुसी किसे नूं नहीं टोकिया मैं हां मैं उससे ते आ रहा मैं श्री देवी दा डेबेट नहीं कीती मैं ओही दा चक्कर विच किवें लियां मशीन मैं गुदारा साहब दा दस रहा गुदारा साहब दा अपना एक भड़ास कड रहे है सारे नूं पता है तुहाडा भी जवाब दे रहा मैं तुहानूं तुहाडा भड़ास मैं कड रहे हां किंगरा साहब ने तां मतलब इत्थे एक क्लास ही शुरू करती ना एक कि भी तुसी आपणा बारे में एक मैं अपना व्यू पॉइंट दस रहा हां ठीक है शर्म आनी देखो मैं बिल्कुल फॉर मैं उही कह रहा ना थोड़े वास्ते पॉलिटिकल मैच्योरिटी इस देश वास्ते ये है कि कोई बंदा इत्थे वड्डे वड्डे मतलब भाषण दवे ठीक है
ਬਲੈਕ ਮਾਰਕੀਟਿੰਗ ਬਾਰੇ ਕਰੇ, ਦੇਖੋ ਬਾਏ ਪੋਲੀਟੀਕਲ ਮੈਚਿਓਰਿਟੀ ਮੇਰੇ ਵਾਸਤੇ ਇੱਕ ਪੋਲੀਟੀਸ਼ੀਅਨ ਹੋਣਾ, ਅੱਜ ਦੀ ਡੇਟ ਦੇ ਵਿੱਚ ਕਿਸੇ ਨੂੰ ਕਹਿੰਦੇ ਤੁਸੀਂ ਪੋਲੀਟੀਸ਼ੀਅਨ ਹੋ, ਉਹ ਐਵੇਂ ਬੁਰਾ ਮੰਨ ਜਾਂਦਾ, ਯਾਰ ਮੈਨੂੰ ਪੋਲੀਟੀਸ਼ੀਅਨ ਕਹਿਤਾ, ਕਿਉਂ? ਕਿਉਂਕਿ ਸਾਡੇ ਇੱਥੇ ਪੋਲੀਟੀਕਲ ਮੈਚਿਓਰਿਟੀ ਦਾ ਮਤਲਬ ਹੀ ਚੇਂਜ ਹੋ ਗਿਆ। ਸਾਡੇ ਇੱਥੇ ਪੋਲੀਟੀਕਲ ਮੈਚਿਓਰਿਟੀ ਦਾ ਜਿਹੜਾ ਚਲਾਕ ਹੈ, ਸ਼ਾਤਰ ਹੈ, ਠੀਕ ਹੈ, ਜਿਹੜਾ ਚਾਲਾ ਖੇਡ ਸਕਦਾ, ਇੱਕ ਸ਼ਰੀਫ ਬੰਦੇ ਨੂੰ ਅਸੀਂ ਪੋਲੀਟੀਕਲ ਮੈਚਿਓਰ ਦੋ ਮਿੰਟਾਂ 'ਚ ਕਹਿ ਦਿੰਦੇ ਹਾਂ। 110% ਸ਼ਰੀਫ ਹੈ। ਮੈਂ ਤਾਂ ਕਹਿੰਦਾ ਕਿ ਜਦੋਂ ਇਹਨਾਂ ਲੋਕਾਂ ਨੇ ਇਲਜ਼ਾਮ ਲਗਾਏ, ਮੈਂ ਕਿਹਾ ਸੀਗਾ ਕਿ ਤੁਸੀਂ ਸੀਬੀਆਈ ਦੀ ਇਨਕੁਆਇਰੀ ਬਿਠਾਓ ਸੰਧੂਆ ਸਾਹਿਬ ਦੇ ਕੇਸ ਦੇ ਵਿੱਚ, ਮਾਈਨਿੰਗ ਦੇ ਵਿੱਚ, ਸਾਨੂੰ ਵੀ ਪਤਾ ਲੱਗੇ ਵੀ ਸਾਡਾ ਸਹੀ ਹੈ। ਠੀਕ ਹੈ, ਛੋੜਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਕਹਿੰਦੇ ਆ, ਪਹਿਲਾਂ ਕਹਿੰਦੇ ਇਮੈਚਿਓਰਟੀ ਵਾਲੀ ਗੱਲ, ਹੁਣ ਕਹਿੰਦੇ ਵੀ ਦੋਨੋਂ ਜਿਹੜੇ ਹੈਗੇ ਆ ਉਹ ਇਨੋਸੈਂਸ ਹੈਗੇ ਆ। ਇਨੋਸੈਂਸ ਹੀ ਕਹਿ ਰਹੇ, ਇਨੋਸੈਂਟ, ਹਾਂ ਇਨੋਸੈਂਟ ਹੈਗੇ ਆ ਦੋਨੋਂ, ਇਨੋਸੈਂਟ ਹੈਗੇ ਆ। ਸਵਾਲ ਇਹ ਹੈਗਾ ਕਿ ਇਹ ਦੋਨੋਂ ਵਿਧਾਇਕ ਆ ਜਿਹੜੇ ਉਹ ਹਮੇਸ਼ਾ ਪਾਰਟੀ ਤੋਂ ਵੱਖਰੇ ਕਿਉਂ ਚੱਲਦੇ ਰਹੇ? ਸਵਾਲ ਇਹ ਵੀ ਹੈਗਾ ਜੇ ਇੰਨੇ ਇਨੋਸੈਂਟ ਹੈਗੇ ਆ, ਜੇ ਇੰਨੇ ਸ਼ਰੀਫ ਹੈਗੇ ਆ, ਇਹਨਾਂ ਨੂੰ ਚਲਾਕੀ ਨਹੀਂ ਪਤਾ ਹੈ ਕਿ ਫਿਰ ਇੱਥੋਂ ਦਿੱਲੀ ਕਿਵੇਂ ਚਲੇ ਜਾਂਦੇ ਆ, ਉੱਥੇ ਹਾਈਕਮਾਂਡ ਕੋਲ ਕਿਵੇਂ ਗੱਲ ਕਰਦੇ, ਇਹਨਾਂ ਦੋਨਾਂ ਵਿਧਾਇਕਾਂ 'ਤੇ ਉਦੋਂ ਵੀ ਸਵਾਲ ਉੱਠਦੇ ਹੈਗੇ ਆ। ਬ੍ਰੇਕ ਤੋਂ ਵਾਪਸ ਆ ਕੇ ਉਹ ਸਵਾਲ ਵੀ ਲੈਣੇ ਲਾਜ਼ਮੀ ਹੈਗੇ। ਕੈਨੇਡਾ ਵਿੱਚ ਆਮ ਆਦਮੀ ਪਾਰਟੀ ਦੇ ਦੋ ਵਿਧਾਇਕਾਂ ਦੀ ਐਂਟਰੀ ਨਾ ਹੋਣ 'ਤੇ ਸਿਆਸਤ ਕਿਉਂ ਪੱਕੀ ਹੈ? ਜਸੇ ਸਿੰਘ, ਕੁਲਤਾਰ ਸਿੰਘ ਸੰਧਵਾਂ ਅਤੇ ਅਮਰਜੀਤ ਸੰਧਵਾਂ ਪਹਿਲਾਂ ਵੀ ਪਾਰਟੀਆਂ ਥੋੜ੍ਹਾ ਵੱਖਰਾ ਚੱਲਦੇ ਰਹੇ ਆ, ਕਿਤੇ ਨਾ ਕਿਤੇ, ਚਲੋ ਹੋ ਸਕਦਾ ਉਹ ਕੋਈ ਡਿਫਰੈਂਸ ਹੋਣ ਪਾਰਟੀ ਦੇ ਵਿੱਚ। ਮੇਰਾ ਸਵਾਲ ਇਹ ਹੈ ਕਿਤੇ ਇੱਥੋਂ ਹੀ ਤਾਂ ਨਹੀਂ ਕਿਸੇ ਨੇ ਅਮਨਦੀਪ ਬੈਂਸ ਨੂੰ ਛੱਡੋ, ਕਿਤੇ ਅੰਦਰੋਂ ਤਾਂ ਨਹੀਂ ਕਿਸੇ ਨੇ ਸ਼ਿਕਾਇਤ ਕਰਦੀ? ਨਹੀਂ, ਉਹ ਵੈਸੇ ਮੇਰੇ ਨੋਟ ਟੂ ਮਾਈ ਨੌਲੇਜ, ਉਹ ਕਦੇ ਮੇਰੀ ਨੌਲੇਜ ਦੇ ਮੁਤਾਬਕ ਕਦੇ ਪੋਲੀਟੀਕਲ ਤੋਂ ਆਪਣਾ ਪਾਰਟੀ ਤੋਂ ਕੋਈ ਨਾ ਕੋਈ ਵੱਖਰਾ ਸਟੈਂਡ ਨਹੀਂ ਲਿਆ। ਅਤੇ ਪਤਾ ਨਹੀਂ ਹੁਣ ਤੁਸੀਂ ਕਿਹੜੇ ਇੰਸਟੈਂਸ ਦੀ ਗੱਲ ਕਰ ਰਹੇ ਹੋ, ਬਜਟ ਇਜਲਾਸ ਦੀ ਵੀ ਗੱਲ ਕਰ ਰਹੇ ਹਾਂ। ਮੈਂ ਹੁਣ ਜਿਵੇਂ ਗੱਲ ਹੋ ਰਹੀ ਹੈ, ਸੌਰੀ, ਬਜਟ ਇਜਲਾਸ ਦੇ ਵਿੱਚ ਜੋ ਕੁਝ ਹੋਇਆ ਸੀ ਮੈਂ ਉਹਦੀ ਵੀ ਗੱਲ ਕਰ ਰਿਹਾ। ਪੰਜਾਬ ਪਾਰਟੀ ਦੇ ਪਾਰਟੀ ਨਾਲ ਵੱਖਰੇ ਹੋ ਗਿਆ ਸੀ ਹੈ ਕਿਹੜੀ ਪਾਰਟੀ? ਪੰਜਾਬ ਤੇ ਅਰਵਿੰਦ ਕੇਜਰੀਵਾਲ ਦਾ ਮਜੀਠੀਆ ਤੋਂ ਵਾਖੇ ਦੀ ਗੱਲ ਉਹਦੋਂ ਵੀ ਡਿਫਰੈਂਸ ਆਇਆ ਸੀ ਸਾਹਮਣੇ, ਐਸੀ ਜਸਟ ਇਹ ਮੰਨਣਾ ਪਊਗਾ ਇਹ ਚੀਜ਼ਾਂ ਹੋਈਆਂ। ਮੇਰਾ ਸਵਾਲ ਹੋਰ ਸੀਗਾ, ਮੇਰਾ ਸਵਾਲ ਇਹ ਜਦੋਂ ਉਹ ਵੱਖਰਾ ਇਸ਼ੂ ਹੈਗਾ, ਮੇਰਾ ਸਵਾਲ ਇਹ ਕਿਤੇ ਪਾਰਟੀ ਦੇ ਅੰਦਰੋਂ ਤੇ ਨਹੀਂ ਕੋਈ ਇਹੋ ਜਿਹੀ ਸ਼ਿਕਾਇਤ ਕੋਈ ਕਰ ਰਿਹਾ? ਨਹੀਂ ਕੋਈ, ਤੁਸੀਂ ਅਮਨਦੀਪ ਬੈਂਸ ਤੋਂ ਛੱਡ ਦੋ, ਮੈਨੂੰ ਅਮਨਦੀਪ ਬੈਂਸ ਦਾ ਪਤਾ ਹੀ ਨਹੀਂ ਹੈ, ਮੈਂ ਮਾਫੀ ਚਾਹੁੰਦਾ, ਮੈਂ ਕਿ ਮੈਨੂੰ ਨਹੀਂ ਪਤਾ ਅਮਨਦੀਪ ਬੈਂਸ ਕੌਣ ਹੈ, ਮੈਂ ਪਹਿਲੇ ਨਹੀਂ ਪਾਰਟੀ ਦੇ ਪ੍ਰਤੀ ਤੁਹਾਨੂੰ ਪਤਾ ਹੋਣਾ ਚਾਹੀਦਾ। ਨਹੀਂ ਮੈਨੂੰ ਨਹੀਂ ਪਤਾ ਦੇਖੋ, ਨਹੀਂ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਕਿ ਮੈਂ ਤਾਂ ਅਮਨਦੀਪ ਬੈਂਸ ਦੇ ਇੱਕ ਸਟੇਟਮੈਂਟ ਤੋਂ ਤੇ ਇੱਥੇ ਬੈਠੇ ਹੋਏ ਜਿਹੜੇ ਗੈਸਟ ਆਏ ਹੋਏ ਆ ਉਹਨਾਂ ਦੀ ਸਟੇਟਮੈਂਟਸ ਤੋਂ, ਪੋਲੀਟੀਸ਼ੀਅਨਸ ਤੋਂ ਇਹ ਦੇਖ ਰਹੇ ਹਾਂ ਕਿ ਬਸ ਇਹਨਾਂ ਨੂੰ ਮਤਲਬ ਇੱਕ ਲੋਕਾਂ ਨੂੰ ਕਰਾਹੇ ਪਾਉਣ ਵਾਸਤੇ ਇੱਕ ਛੋਟਾ ਜਿਹਾ ਵੀ ਮੁੱਦਾ ਦੇ ਦਿਓ, ਇਹ ਇੱਕ ਚਿੰਗਾਰੀ ਨੂੰ ਕਿਵੇਂ ਅੱਗ ਬਣਾਉਂਦੇ ਹੋ ਅੱਜ ਸਾਹਮਣੇ ਆ ਰਹੇ ਤੇ ਕੋਈ ਨਾ ਤੁਹਾਡਾ ਵੀ ਲੈ ਲਾਂਗੇ ਤੁਸੀਂ ਤਾਂ ਵੈਸੇ ਹੀ ਅੱਜ ਹਾਂ ਮਤਲਬ ਇਹ ਨਹੀਂ ਨਾ ਵਿੱਚ ਨਾ ਬੋਲਣ ਹੁਣ ਇੱਥੇ ਸ਼ੁਰੂ ਤੋਂ ਹਰ ਇੱਕ ਦੀ ਆਦਤ ਰਹੀ ਹੈ ਕਿ ਵੀ ਹਾਂਜੀ ਅਰਵਿੰਦ ਕੇਜਰੀਵਾਲ ਨੂੰ ਮਾਰ ਕੇ ਅੱਗੇ ਵਧਣ ਦੀ, ਠੀਕ ਹੈ, ਜਿਹਦੇ ਨਾਲ ਪਾਰਟੀ ਦੇ ਵਿਕਾਰ ਨੂੰ ਸੱਟ ਲੱਗਦੀ ਹੈ। ਕੇਜਰੀਵਾਲ ਨੂੰ ਨੁਕਸਾਨ ਹੋ ਰਿਹਾ ਇਸ ਗੱਲ ਨਾਲ? ਨਹੀਂ, ਕੇਜਰੀਵਾਲ ਨੂੰ ਬਿਲਕੁਲ ਓਬਵੀਅਸਲੀ ਪਾਰਟੀ ਦਾ ਨਾਮ ਅਨਸੈਸਰੀ ਹੈ, ਮੈਂ ਉਹੀ ਤਾਂ ਕਹਿ ਰਿਹਾ ਕਿ ਇੱਥੇ ਤਾਂ ਮੀਡੀਆ ਟ੍ਰਾਇਲ, ਇੱਥੇ ਤਾਂ ਇਹ ਕਰ ਰਹੇ ਕਿ ਜਿਵੇਂ ਪਤਾ ਨਹੀਂ ਕੀ ਕਰਕੇ ਆਏ ਆ, ਭਾਵੇਂ ਉਹ ਆਪਣੀ ਇੱਕ ਪੋਲੀਟੀਕਲ ਇਗਨੋਰੈਂਸ ਕਰਕੇ ਸ਼ਾਇਦ ਵਾਪਸ ਆ ਗਏ ਜਾਂ ਕੁਝ ਪੋਲੀਟੀਕਲ ਇਮੈਚਿਓਰਿਟੀ ਤੋਂ ਪੋਲੀਟੀਕਲ ਇਗਨੋਰੈਂਸ ਤੇ ਆ ਗਏ ਆਪਾਂ। ਯੈਸ ਬਿਲਕੁਲ ਬਿਲਕੁਲ, ਪਰ ਮੈਂ ਪੋਲੀਟੀਕਲ ਇਮੈਚਿਓਰਿਟੀ ਦਾ ਮੈਂ ਮਤਲਬ ਇਹ ਗਲਤ ਅਰਥ ਲੈ ਰਿਹਾ, ਨਹੀਂ ਮੈਂ ਸਹਿਮਤ ਨਹੀਂ ਹੈਗਾ, ਇਹ ਗੱਲ ਮੈਂ ਕੀਤੀ ਸੀ, ਮੈਂ ਕਲੀਅਰ ਕਰਨਾ ਚਾਹੁੰਦਾ, ਜਿਹੜਾ ਇਮੈਚਿਓਰ ਦਾ ਮਤਲਬ ਹੁੰਦਾ ਆ ਉਹ ਹੁੰਦਾ ਹੈ ਨਾ ਸਮਝੀ, ਉਹਦੇ 'ਚ ਕੋਈ ਇਗਨੋਰੈਂਸ ਜਾਂ ਇਨੋਸੈਂਟ ਵਾਲੀ ਗੱਲ ਨਹੀਂ ਹੁੰਦੀ, ਠੀਕ ਹੈ। ਇੱਕ MLA ਦਾ ਨਾ ਸਮਝ ਹੋਣਾ ਉਹ ਬਹੁਤ ਗੰਭੀਰ ਮਾਮਲਾ ਹੋ ਜਾਂਦਾ ਕਿਸੇ ਵੀ ਸਟੇਟ ਲਈ, ਕਿਸੇ ਵੀ ਦੇਸ਼ ਲਈ, ਕਿਉਂਕਿ ਉਹਦੇ ਨਾਲ ਤੁਹਾਡਾ ਸਾਰਾ ਪੋਲੀਟੀਕਲ ਸਿਸਟਮ ਜੁੜਿਆ ਹੁੰਦਾ ਆ। ਇੱਕ ਕਰੈਕਟਰ ਜਿਹੜਾ ਹੁੰਦਾ ਕਿਸੇ ਵੀ ਪਾਰਟੀ ਦਾ ਉਹਨੇ ਮਤਲਬ ਸਮੁੱਚਾ ਜਿਹੜਾ ਹੈਗਾ ਉਹ ਇੱਕ ਪਾਰਟੀ ਦਾ ਰੈਪ੍ਰੈਜੈਂਟੇਟਿਵ ਹੁੰਦਾ ਉਹ, ਠੀਕ ਹੈ ਨਾ, ਉਹ ਪਾਰਟੀ ਦੀ ਅਗਵਾਈ ਕਰ ਰਿਹਾ ਹੁੰਦਾ। ਜਦੋਂ ਤੁਸੀਂ ਕਿਤੇ ਵੀ ਜਾ ਕੇ ਪੇਸ਼ ਆਉਂਦੇ ਹੋ, ਮੈਂ ਆਮ ਆਦਮੀ ਪਾਰਟੀ ਦਾ MLA ਹਾਂ, ਇਹ ਜਦੋਂ ਦੱਸਦੇ ਹੋ ਤਾਂ ਇਹਦੇ ਨਾਲ ਇੱਕ ਪਾਰਟੀ ਜੁੜੀ ਹੋਈ ਹੈ ਅਤੇ ਪਾਰਟੀ ਇੱਕ ਪੋਲੀਟੀਕਲ ਕਿਸੇ ਕੰਟਰੀ ਦੇ ਪੋਲੀਟੀਕਲ ਸਿਸਟਮ ਜੁੜੀ ਹੋਈ ਹੈ। ਸੋ ਇਸ ਕਰਕੇ ਇਹਨੂੰ ਕੇਸ ਨਾਲ ਲੈਣਾ ਬਹੁਤ ਗੰਭੀਰ ਵਿਸ਼ਾ ਫਿਰ ਬਿਲਕੁਲ ਨਾ ਸਮਝੀ ਦਾ ਮਾਮਲਾ ਇਹ। ਠੀਕ ਹੈ, ਨਾ ਸਮਝੀ ਮੈਂ ਵਾਂਟ ਟੂ ਸੇ ਦੇਖੋ, ਕੈਨੇਡੀਅਨ ਅਥਾਰਟੀਜ਼ ਨੇ 17/5/2017 ਤੋਂ ਐਂਟਰੀ ਦੀ ਵੀ ਸਟੈਂਪ ਲਾਉਣੀ ਬੰਦ ਕਰ ਦਿੱਤੀ ਹੈ ਅਤੇ ਡਿਪੋਰਟੇਸ਼ਨ ਦੀ ਸਟੈਂਪ ਲਾਉਣੀ ਬੰਦ ਕਰ ਦਿੱਤੀ ਹੈ, ਲੇਕਿਨ ਉਹਨਾਂ ਨੇ ਕਿਹਾ ਕਿ ਸਾਡੇ ਡਾਟੇ ਦੇ ਵਿੱਚ ਡਿਪੋਰਟੇਸ਼ਨ ਦੀ ਐਂਟਰੀ ਹੋਏਗੀ ਜਿਹੜੀ ਕਿ ਸਾਡੀ ਵੈਬਸਾਈਟ ਤੋਂ ਚੈੱਕ ਕੀਤੀ ਜਾ ਸਕਦੀ, ਵੈਬਸਾਈਟ ਦਾ ਨਾਂ ਦਿੱਤਾ ਤੁਸੀਂ ਚੈੱਕ ਕਰ ਲਿਓ ਜੀ ਥੋੜ੍ਹੀ ਦੇਰ ਬਾਅਦ, ਠੀਕ, ਮੈਂ ਤੁਹਾਨੂੰ ਦੇ ਦਿੰਦਾ ਵੈਬਸਾਈਟ। ਸੋ ਇਸ ਕਰਕੇ ਇਹਦੇ 'ਤੇ ਕੋਈ ਦੋ ਰਾਏ ਨਹੀਂ ਹੈ ਕਿ ਉਹਨੂੰ ਜੋ ਕਨਫਰਮ ਕੀਤਾ ਜਾ ਸਕਦਾ, ਦਿਸ ਇਜ਼ ਨੋਟ ਏ ਪੁਆਇੰਟ ਆਫ ਡਿਸਪਿਊਟ। ਜਿੱਥੋਂ ਤੱਕ ਕਿਰਾਏ ਦੀ ਗੱਲ ਕਰਦੀ ਕੀਤੀ ਹੈ ਜਸਤੇਜ ਸਿੰਘ ਹੋਰਾਂ ਨੇ, ਇਹ ਬੜੀ ਅਜੀਬ ਗੱਲ ਕੀਤੀ ਹੈ। ਇਹਨਾਂ ਦੇ ਲੀਡਰ ਆਫ ਅਪੋਜੀਸ਼ਨ ਕਹਿੰਦੇ ਕਿ ਮੈਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਹੈ ਕਿ ਇੱਥੇ ਪ੍ਰੋ ਟਾਈਮ ਚੀਫ ਮਿਨਿਸਟਰ ਲਾ ਦਿਓ ਪੰਜਾਬ 'ਚ। ਮੈਂ ਉਹਨੂੰ ਖਹਿਰਾ ਸਾਹਿਬ ਨੂੰ ਪੁੱਛਦਾ ਵੀ ਕਿਹੜੀ ਧਾਰਾ ਦੇ ਵਿੱਚ ਪ੍ਰੋ ਟਾਈਮ ਸਪੀਕਰ ਲਾਉਣਾ, ਕਿਹੜੇ ਵਕੀਲਾਂ ਨੇ ਤੁਹਾਨੂੰ ਕਿਹਾ ਵੀ ਪ੍ਰੋ ਟਾਈਮ ਚੀਫ ਮਿਨਿਸਟਰ ਲਾ ਦਿਓ?
ਆ ਵੈਬਸਾਈਟ ਤੇ ਪਾਸਪੋਰਟ ਨੰਬਰ ਲਾ ਹੁਣੇ ਚੈੱਕ ਕਰ ਲੈਣੇ ਆਪਾਂ ਠੀਕ ਹੈ ਪਾਸਪੋਰਟ ਨੰਬਰ ਲੈਣਾ ਪਊਗਾ ਨਾ ਆਪਾਂ ਜਸੇ ਸਿੰਘ ਹੁਣੇ ਚੈੱਕ ਕਰ ਲੈਣੇ ਆਪਾਂ ਹਰਜਿੰਦਰ ਦੀਪਾ ਦੁੱਧ ਦਾ ਦੁੱਧ ਨਿਕਲੇਗਾ ਦਹੀਂ ਦਾ ਗੱਲ ਤਾਂ ਮੁੱਦਾ ਨਹੀਂ ਦਾ ਪਾਣੀ ਚਲੋ ਉਹਨੂੰ ਉਹ ਮੁੱਦੇ ਦੀ ਗੱਲ ਤਾਂ ਦੇਖੋ ਸਾਰੀ ਕਲੀਅਰ ਹੋ ਰਹੀ ਹੈ ਹੋ ਵੀ ਜਾਣੀ ਹੈ ਹੋ ਜਾਏ ਕਲੀਅਰ ਬਿਲਕੁਲ ਹੋ ਜਾਊਗੀ ਤੁਹਾਡੇ ਲੀਡਰਾਂ ਨੂੰ ਉੱਥੋਂ ਵਾਪਸ ਭੇਜਿਆ ਸੀਗਾ ਜਿਹੜੇ ਦੀਪਾ ਜੀ ਤੁਹਾਡੇ ਲੀਡਰਾਂ ਨੂੰ ਉੱਥੋਂ ਵਾਪਸ ਭੇਜਿਆ ਸੀ ਲੋਕਾਂ ਨੇ ਵਾਪਸ ਭੇਜਤਾ ਸੀ ਸਾਡੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਚੰਗਾ ਸਭ ਸਿਖਾਇਆ ਇਹਨਾਂ ਨੂੰ ਕਾਂਗਰਸ 70 ਸੀਟਾਂ ਕਾਂਗਰਸ ਨੂੰ ਜਿਤਾਤੀਆਂ ਸਾਡੇ ਇਹ ਕੁਰਾਏ ਪਾ ਰਹੇ ਸੀ ਤਾਂ ਹੀ ਤਾਂ ਜਿਤਾਈ ਹੈ ਸਾਡੇ ਲੀਡਰਾਂ ਦਾ ਸੋ ਕੁਰਾਏ ਨਾ ਅਸੀਂ ਨਹੀਂ ਪਾਉਂਦੇ ਤੁਸੀਂ ਪਾਉਂਦੇ ਰਹੇ ਠੀਕ ਹੈ ਉਦੋਂ ਅਸੀਂ ਵੀ ਸ਼ਾਮਲ ਸੀ ਤੁਹਾਡੇ ਹਰਜੀਤ ਵਿੰਗਰਾ ਮੈਂ ਕਹਿੰਦਾ ਵਿੰਗਰਾ ਸੁਣ ਲਈ ਅਸੀਂ ਹਰਜੀਤ ਵਿੰਗਰਾ ਸੁਣ ਲਈ ਠੀਕ ਹੈ ਐਂਟੀ ਇਨਕੰਬੈਂਸੀ ਸੀ 10 ਸਾਲ ਸਰਕਾਰ ਰਹੀ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਇਹ ਲੋਕਾਂ ਦੇ ਵਿਚਾਰਾਂ ਬਾਰੇ ਉੱਤੇ ਥੱਲੇ ਹੁੰਦਾ ਰਹਿੰਦਾ ਅੱਜ ਗੱਲ ਆਪ ਦੀ ਜਿਹੜੇ ਹੈਗੇ ਆਪ ਦੇ ਕਹਿ ਰਹੇ ਜੀ ਇਹ ਤਾਂ ਕੇਜਰੀਵਾਲ ਦੇ ਮਗਰ ਪਏ ਆ ਉਹਨੂੰ ਮਾਰਨ ਨੂੰ ਪਏ ਅਸੀਂ ਕੌਣ ਹੁੰਦੇ ਮਾਰਨ ਵਾਲੇ ਕੇਜਰੀਵਾਲ ਸਾਹਿਬ ਤਾਂ ਜੀ ਉਦੋਂ ਮਰ ਗਏ ਸੀ ਜਦੋਂ ਉਹਨਾਂ ਨੇ ਆਪਦੇ ਚੰਗੇ ਸਾਥੀ ਜੋਗਿੰਦਰ ਯਾਦਵ ਵਰੇ ਪਾਰਟੀ ਚੋਂ ਭਜਾਤੇ ਸੀ ਜਦੋਂ ਉਹਨਾਂ ਨੇ ਆ ਜਿਹੜੇ ਅਮਨਦੀਪ ਬੈਂਸ ਦੂਜਿਆਂ ਨੇ ਜਿਹੜੇ ਇਹਨੂੰ ਤੁਸੀਂ ਟਿਕਟਾਂ ਦਿੱਤੀਆਂ ਸੀ ਤੁਹਾਡੇ 'ਤੇ ਲਿਆਏ ਸੀ ਇਹਨਾਂ ਦੇ ਕੇਸ ਹੈ ਇਹਨਾਂ ਨੂੰ ਟਿਕਟਾਂ ਨਾ ਦਿਓ ਆਪਣੀ ਛਵੀ ਖਰਾਬ ਹੋਊਗੀ ਜਦੋਂ ਉਹੋ ਜਿਹੇ ਨੇ ਟਿਕਟਾਂ ਦੇਤੀਆਂ ਸੀ ਪੈਸੇ ਲੈ ਕੇ ਦਿੱਤੀਆਂ ਕਿਵੇਂ ਦਿੱਤੀਆਂ ਉਦੋਂ ਇਹ ਪਾਰਟੀ ਮਰ ਗਈ ਸੀ ਜਦੋਂ ਇਹਨਾਂ ਨੇ ਮਜੀਠੀਆ ਸਾਹਿਬ ਤੋਂ ਮਾਫ਼ੀ ਮੰਗ ਲਈ ਇਹ ਤਾਂ ਉਦੋਂ ਮਰ ਗਏ ਸੀ ਪੰਜਾਬ ਲਈ ਤਾਂ ਕੇਜਰੀਵਾਲ ਆਪ ਇਸ ਵੇਲੇ ਕੋਈ ਪਾਰਟੀ ਨਹੀਂ ਠੀਕ ਆ ਕਾਗਜ਼ਾਂ 'ਚ ਜ਼ਰੂਰ ਓਪੋਜੀਸ਼ਨ ਪਾਰਟੀ ਹੈ ਪਰ ਲੋਕਾਂ ਦੇ ਵਿੱਚ ਸਾਰੇ ਪੰਜਾਬ ਦੇ ਲੋਕ ਜਾਣਦੇ ਆ ਗਰਾਊਂਡ ਲੈਵਲ ਤੇ ਇਹਨਾਂ ਦਾ ਕੁਝ ਵੀ ਨਹੀਂ ਤੁਹਾਨੂੰ ਗੁਰਦਾਸਪੁਰ ਗੁਰਦਾਸਪੁਰ ਦਿਖਾਇਆ ਸ਼ਾਹਕੋਟ ਦਿਖਾਇਆ ਚੰਦ ਲੋਕ ਰਹਿ ਗਏ ਔਰ ਉਹਨਾਂ ਦਾ ਆਪਸ ਦੇ ਵਿੱਚ ਤੁਸੀਂ ਵੇਖੋ ਰੋਜ਼ ਜੂਤ ਪਟਾਂਗ ਹੈ ਅੱਜ ਵੇਖ ਲਓ ਅੱਜ ਇੱਕ ਕਹੀ ਜਾਂਦਾ ਜੀ ਦੀਪਾ ਜੀ ਮੇਰੀ ਗੱਲ ਸੁਣੋ ਸਭ ਪੈਸੇ ਲੈ ਗਏ ਉਹ ਕਨਵੀਨਰ ਕਹਿੰਦਾ ਤੂੰ ਗਲਤ ਕਹਿੰਦਾ ਆਪੋ ਤਾਂ ਇਹ ਵਾਲੋ-ਵਾਲ ਹੋਏ ਖੜੇ ਆ ਦੀਪਾ ਜੀ ਮੇਰੀ ਇੱਕ ਬੇਨਤੀ ਸੁਣ ਲਓ ਸੋ ਇਹ ਕੇਜਰੀਵਾਲ ਦਾ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੈ ਦੀਪਾ ਜੀ ਲੋਕ ਉਹ ਆਪਸ ਵਿੱਚ ਵਿਖਰੇ ਹੋਏ ਆ ਕੋਈ ਸੋਚ ਨਹੀਂ ਇਹਨਾਂ ਦੀ ਕੋਈ ਪਾਰਟੀ ਨਹੀਂ ਠੀਕ ਅਰਜੀਤ ਬਤਾਰਾ ਇਹ ਆਮ ਆਦਮੀ ਪਾਰਟੀ ਦੇ 2 MLA ਉੱਥੋਂ ਵਾਪਸ ਆ ਗਏ ਹੁਣ ਆਮ ਆਦਮੀ ਪਾਰਟੀ ਨੂੰ ਵੀ ਉਸੇ ਸੂਚੀ ਵਿੱਚ ਸ਼ਾਮਲ ਕਰਦੀ ਜਿੱਥੇ ਬਾਕੀ ਸਿਆਸਤਦਾਨ ਵਾਪਸ ਆ ਜਾਂਦੇ ਦੇਖੋ ਜਜਮੈਂਟ ਦੇਣ 'ਚ ਮੇਰੀ ਕੋਈ ਰੁਚੀ ਨਹੀਂ ਮੈਂ ਤਾਂ ਕੁਝ ਤੱਥਿਆਤਮਕ ਗੱਲ ਕਰਨਾ ਚਾਹੁੰਦਾ ਹਲੇ ਜਜਮੈਂਟ ਦੇਣ ਤੋਂ ਬਿਨਾਂ ਹੀ ਜਸਤੇਜ ਜੀ ਨੂੰ ਬਹੁਤ ਤਕਲੀਫ ਹੈ ਕਿ ਆਮ ਆਦਮੀ ਪਾਰਟੀ ਨੂੰ ਮਾਰਨ ਦੇ ਲੱਗੇ ਨੇ ਬੜਾਸ ਕੱਢ ਰਹੇ ਨੇ ਤੁਹਾਨੂੰ ਥੋੜੀ ਬੋਲ ਕੀਤੇ ਵੀਰ ਤੁਸੀਂ ਤਾਂ ਸ਼ਾਂਤ ਰਹੋ ਨਾ ਇੱਕ ਮਿੰਟ ਜੀ ਸਰ ਆਪਣੀ ਗੱਲ ਪੂਰੀ ਕਿ ਆਮ ਆਦਮੀ ਪਾਰਟੀ ਨੂੰ ਅਰਵਿੰਦ ਕੇਜਰੀਵਾਲ ਨੂੰ ਮਾਰਨ ਤੇ ਲੱਗੇ ਨੇ ਉਹਦੇ ਖਿਲਾਫ ਬੜਾਸ ਹੈ ਦੇਸ਼ ਦੀ ਪੋਲੀਟੀਕਲ ਸਿਸਟਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਨਮ ਹੀ ਦੇਸ਼ ਦੇ ਵਿੱਚ ਚੱਲ ਰਹੇ ਸਿਸਟਮ ਦੇ ਖਿਲਾਫ ਬੜਾਸ ਅਤੇ ਗੁੱਸਾ ਜਨਤਾ ਜਿਹੜਾ ਉਹਦੇ ਨਾਲ ਖੜਾ ਹੋਇਆ ਉਹਦਾ ਇਜ਼ਹਾਰ ਸੀਗਾ ਇਸ ਕਰਕੇ ਅੱਜ ਕਹਿ ਦੇਣਾ ਲੋਕਾਂ ਦਾ ਬੋਲਣਾ ਲੋਕਾਂ ਦਾ ਪੋਲੀਟੀਕਲ ਅਟੈਕ ਕਰਨਾ ਮਾੜੀ ਗੱਲ ਹੈ ਇਹ ਤਾਂ ਬਿਲਕੁਲ ਸਿਧਾਂਤ ਤੋਂ ਪਲਟਣ ਦੀ ਗੱਲ ਹੋਊਗੀ ਇਸ ਦੂਜੀ ਗੱਲ ਤੁਸੀਂ ਯਾਦ ਕਰੋ ਕੇ ਪੀ ਜੀ ਤੁਸੀਂ ਤਾਂ ਰਿਪੋਰਟ ਕਰਦੇ ਰਹੇ ਹੋ 2013 ਦੇ ਜਦੋਂ ਆਮ ਆਦਮੀ ਪਾਰਟੀ ਚੋਣਾਂ ਲੜ ਰਹੀ ਸੀ ਦਿੱਲੀ ਦੇ ਵਿੱਚ ਇੱਕ ਵਿਧਾਇਕ ਦੇ ਖਿਲਾਫ ਇੱਕ ਐਲੀਗੇਸ਼ਨ ਦੀ ਕੰਪਲੇਂਟ ਆਈ ਸੀ ਕਿ ਅਸੀਂ FIR ਦਰਜ ਕਰਾਈ ਸੀ ਉਹ ਸੂਚਨਾ ਆਉਣ ਤੋਂ ਉਹਦੀ ਟਿਕਟ ਵਾਪਸ ਲੈ ਲਈ ਸੀ ਇਹ ਸੀ ਚਰਿੱਤਰ ਅਤੇ ਪੈਸੇ ਦਾ ਅਤੇ ਇਸ ਤਰ੍ਹਾਂ ਦੇ ਕੋਈ ਆਰੋਪ ਹੋਏ ਤਾਂ ਟਿਕਟ ਨਹੀਂ ਮਿਲੇਗੀ ਫਿਰ ਦਿੱਲੀ ਆਹ ਸਰਕਾਰ ਜਿਹੜੀ ਹੁਣ ਚੱਲ ਰਹੀ ਆ ਆਮ ਆਦਮੀ ਪਾਰਟੀ ਸੀ ਉਹਦੇ ਇੱਕ ਵਿਧਾਇਕ ਸੰਦੀਪ ਕੁਮਾਰ ਦੇ ਖਿਲਾਫ ਇੱਕ ਐਲੀਗੇਸ਼ਨ ਲੱਗਿਆ ਸੀ ਕੋਈ ਕਿਸੇ ਲੇਡੀ ਦੇ ਖਿਲਾਫ ਉਹਦੇ ਨਾਲ ਹਰਕਤ ਦਾ ਆਰੋਪ ਲੱਗਿਆ ਸੀ ਚਾਰਜਿਸ ਫਰੇਮ ਨਹੀਂ ਹੋਏ ਸੀ ਉਹਨੂੰ ਹਟਾ ਐਡ ਕਰ ਦਿੱਤਾ ਗਿਆ ਸੀ ਇਹ ਯਾਦ ਹੈ ਨਾ ਹੁਣ ਜੇ ਇਸ ਹਾਲਤ ਦੇ ਵਿੱਚ ਜਿਹੜਾ ਤੁਹਾਡਾ ਇੱਕ ਵਿਧਾਇਕ ਰੋਪੜ ਤੋਂ ਹੈਗਾ ਜਿਹਨੂੰ ਅੱਜ ਵਾਪਿਸ ਭੇਜਿਆ ਉਹਨਾਂ ਦੀ ਗੱਲ ਆਇਆ ਵਾਪਿਸ ਆਏ ਨੇ ਜੋ ਵੀ ਗੱਲ ਕਹੋ ਉਹਨੂੰ ਸੰਧਵਾ ਸਾਹਿਬ ਉਹਨਾਂ ਦੇ ਖਿਲਾਫ ਅਖਬਾਰਾਂ ਨੇ ਲਿਖਿਆ 3 ਦਿਨ ਪਹਿਲਾਂ ਮੋਲੈਸਟੇਸ਼ਨ ਦੇ ਕੇਸ ਦੇ ਵਿੱਚ ਚਾਰਜਿਸ ਫਰੇਮ ਹੋਏ ਠੀਕ ਹੈ ਉਹਦੇ ਵਿੱਚ ਚਾਰਜਿਸ ਦੇ ਵਿੱਚ ਉਹਨਾਂ ਨੇ ਅੱਗੇ ਕੀ ਕੀਤਾ ਡਿਫੈਂਸ ਕੀ ਇਹ ਵੀ ਦੇ ਪਰ ਚਾਰਜਿਸ ਫਰੇਮ ਹੋਏ ਅਮਨਦੀਪ ਬੈਂਸ ਕੀ ਕਹਿੰਦਾ ਅਮਨਦੀਪ ਬੈਂਸ ਆਪਦੇ ਟਵਿੱਟਰ ਦੇ ਵਿੱਚ ਫੇਸਬੁੱਕ ਤੇ ਕਹਿੰਦਾ ਸੀ ਬਾਰ ਬਾਰ ਅਰਵਿੰਦ ਕੇਜਰੀਵਾਲ ਕੋਲ ਭੇਜਿਆ ਉਹ ਕਹਿੰਦਾ ਸਬੂਤ ਦਿਓ ਜਦੋਂ ਚਾਰਜਿਸ ਫਰੇਮ ਹੋਏ ਨੇ ਆਮ ਆਦਮੀ ਪਾਰਟੀ ਆਪਦੀ ਉਹ ਸੁਚਿਤਾ ਦੀ ਰਾਜਨੀਤੀ ਜਿਹਦੇ ਕਰਕੇ ਆਈ ਸੀ ਜਿਹਨੂੰ ਲੋਕਾਂ ਨੇ ਐਕਸੈਪਟ ਕੀਤਾ ਸੀ ਉਸ ਸਿਧਾਂਤ ਤੇ ਚੱਲਦੇ ਹੋਏ ਕਿਉਂ ਨਹੀਂ ਅਮਰਜੀਤ ਸਰੋਵਾ ਦੇ ਖਿਲਾਫ ਇਹਦੀ ਵਜ੍ਹਾ ਇਹ ਹੈ ਕਿ ਪੰਜਾਬ ਦੀ ਪੋਲੀਟਿਕਸ ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਨੇ ਮਜੀਠੀਆ ਦੇ ਖਿਲਾਫ ਆਰੋਪ ਲਾਉਣ ਤੋਂ ਬਾਅਦ ਮਾਫ਼ੀ ਮੰਗੀ ਜਦੋਂ ਉਹਨੂੰ ਡਰੱਗਸ ਦੇ ਵਿੱਚ ਇਨਵੋਲਵ ਕਰਨ ਦੇ ਆਰੋਪ ਲਾਏ ਸੀ ਅਤੇ ਕੇਸ ਤੋਂ ਬਚਣ ਵਾਸਤੇ ਮਾਫ਼ੀ ਮੰਗੀ ਉਦੋਂ ਜਿਹੜੇ ਬੰਦੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਇੱਕ ਅੱਧਾ ਖੜਾ ਬਚਿਆ MLA ਉਹਦੇ ਵਿੱਚੋਂ ਸੰਦੋਵਾ ਸਾਹਿਬ ਸੀ ਅਤੇ ਜਦੋਂ ਬਾਕੀ ਆਮ ਆਦਮੀ ਪਾਰਟੀ ਪੰਜਾਬ ਉਹਦੇ ਖਿਲਾਫ ਆਵਾਜ਼ ਉਠਾ ਰਹੀ ਸੀ ਮੈਂ ਦੋ ਚੀਜ਼ਾਂ ਤੁਹਾਨੂੰ ਸਮਝਣਾ ਚਾਹੁੰਦਾ ਇੱਕ ਤੁਸੀਂ ਕਿਹਾ ਵੀ ਸੰਦੋਵਾ ਸਾਹਿਬ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕੇਜਰੀਵਾਲ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਸ ਕੇਸ ਵਿੱਚ ਕਰਨੀ ਚਾਹੀਦੀ ਹੈ ਜਿਹੜੇ ਚਾਰਜਸ ਫਰੇਮ ਹੋਏ ਉਸ ਕੇਸ ਵਿੱਚ ਕਰਨੀ ਚਾਹੀਦੀ ਹੈ ਜਿਹੜੇ ਚਾਰਜਸ ਫਰੇਮ ਹੋਏ ਮੈਂ ਉਹਦੇ ਠੀਕ ਹੈ ਦੂਜੀ ਗੱਲ ਤੁਸੀਂ ਉਹ ਪਾਰਟੀ ਦਾ ਮੂਲ ਸਿਧਾਂਤ ਦੂਜੀ ਗੱਲ ਤੁਸੀਂ ਇੱਕ ਕਹੀ ਹੈ ਕਿ ਉਹ ਕੇਜਰੀਵਾਲ ਸਾਹਿਬ ਦੇ ਹੱਕ ਵਿੱਚ ਖੜੇ ਸੀ ਇਸ ਲਈ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ ਸ਼ੈਲਟਰ ਦਿੱਤਾ ਜਾ ਰਿਹਾ ਹੈ ਸ਼ੈਲਟਰ ਦਿੱਤਾ ਜਾ ਰਿਹਾ ਬਿਲਕੁਲ ਸੰਦੇਹ ਅੰਦੇਸ਼ਾ ਜਿਹੜਾ ਹੈ ਬਿਲਕੁਲ ਕਲੀਅਰ ਹੈ ਠੀਕ ਹੈ ਜਸੇ ਸਿੰਘ ਹੁਣ ਉਸ ਕੇਸ ਤੋਂ
आम आदमी पार्टी के कौमी कन्वीनर अमरजीत सिसोदिया से कोई कार्रवाई करनी चाहिए है या स्टेट प्रेजिडेंट कोई कार्रवाई करनी चाहिए कौन को इतने बड़िया मतलब देखो मैं उही कहना कराहे पाने वाली गल्ल करते हैं पहला अपील की गल लैके बह गए भी किन्ने अपील की ऑप्शन दी थी कैनेडियन इमीग्रेशन ने कोई भी होगा जिदा उन्होंने वापस भेजते हैं कुछ भी वो अपील की प्रोविजन होंगी ठीक है उन्हें क्या ठीक है असं अगली वरायटनरी प्रॉपर देकर आ जाएंगे इतने संदीप कुमार की गल हुई देखो संदीप कुमार की एक अश्लील वीडियो भी सामने ना आई सी ठीक है हालांकि हूँ गल् बहुत उस भी आई थी जो 12 साल पुरानी वीडियो है बट एक मोरली गल एक चंगी नहीं लगी तो उन्होंने कटता गया हूँ जिहड़ा आया संदोहा साहब का केस कि जिहदे चार्जिस फ्रेम हुए मैं पहला भी दस चुके देखो किवें कराहे पा रहे हैं इतने सारे सारे कि उस केस के उन्होंने एक एप्लीकेशन मूव की है कि मेरा लाइट डिटेक्टर टेस्ट करो तो कुड़ी का भी कर लो उत्थे वो कुड़ी ने मना करता भी वह लाइट डिटेक्टर टेस्ट ना हो हुण इन्हां नूं पता भी है गुदारा साहब नूं बीइंग वकील की उस तो बाद की हुंदा है जो कोई लाइट डिटेक्टर टेस्ट मना करता है वो एविडेंशियरी वैल्यू हैज टू बी डिसाइडेड एट द टाइम ऑफ ट्रायल ट्रायल वेले हुंदी है घबराहट जो होंगी ना बंद आवाज ज्यादा उच्ची होंगी है थोड़ा शांत रहो शांत रहो फटाफट प्लीज संदीप बारे इन्होंने कहा 12 साल पुरानी सीडीसी वीडियो सामने आ गया एलिगेशन सी ना क्यों एविडेंस सी क्यों जजमेंट सी क्यों चार्जेस फ्रेम हुए नहीं वो एलिगेशन सी एफआईआर दर्ज हो गया स्टेटमेंट सर और विजिलेंट कुमार ने कभी नहीं कहा कि ठीक है he was defending tusi and dono nu bulwa sakde ho bulwa hun dooji gal charges mere ko please repeating sir nahi he is repeating charges mere ko main oh dass reha lie detector di application je dismiss ho bhi gayi te charges to baad frame hoye sanu lag rahi hai tusi is gal te khade ho ke arvind kejriwal nu sandhwa saab de karwai karni chahiye aam aadmi party da mool party da siddhant si matlab sathi bhi hai khote warge lokan de liye ho gaya theek hai khote warge tusi da pehla professor manjeet nu minna lekke aunde sige दो कारवाई की जाए जे विधानसभा अद्धी तो वध खाली हो जू ते पार्लीमेंट भी अद्धी तो वध खाली हो जाएगी दागी विधायकां नाल साडी विधानसभा भी भरी पई है ते पार्लीमेंट भी भरी पई है कल्ला मामला आम आदमी पार्टी का नहीं है असी ठीक है एक बंदा काबू आ गया हुण ओदे ते आपां गल याद मतलब मदनदीप सारियां पार्टियां फिर इक्को जियां ना कोई सारियां नहीं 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 डिसएग्री है ना फिर नहीं डिसएग्री मैनूं चर्चा करन दा नहीं पैंदा इसदे विच एप्लीकेशन कोई पार्टी नहीं सी कि जिहदे खिलाफ एलिगेशन लग गए सो कि नहीं करेंगे तो ओदी वापस ले लेंगे मदन जी मैनूं दसो दिल्ली ने मैं तुहानूं इंस्टांस दस्सिया चलो अंदर दसो आए ते मेरे किसी तों कोई जवाब नहीं एक बंदा बोल रहा है आप लाइव टेस्ट दी एप्लीकेशन देगा मैं को वक्त नहीं ओदे नाल चार्ज हो गया ओ एप्लीकेशन ला दूंगा बहुत लंबा हो गया मेरे को चार्ज फ्री ना होगा धन्यवाद सारे मेरे बहुत धन्यवाद किंगर साहब जसदेव सिंह मदनदीप बहुत धन्यवाद कनेडा में आम आदमी पार्टी के पैर क्यों नहीं लगे सवाल बहुत वड्डा है उस सवाल का जवाब लैन लई जहाज से उड़ के जाना पवेगा पर इतने जमीन पर पैर क्यों नहीं लगते पे सवाल यह है तो ये आम आदमी पार्टी आने वाले समय के सवाल औखा जरूर करेगा बहुत धन्यवाद।